हाँ जी भाई जान है ए, गर्मो गर्म पंजीरी बनाई है। आ है गर्मा गर्म देखो जी क्या बात है जी। मुंह मेरा छोटा जा गोल गप्पा एडा बड़ा आ तो जाएगा इंशाल्लाह। जी सोने दा नाश्ता माशाल्लाह जी। कैनल मिल ते आए हो ते इत्थे दे लोग कैसे लगे ने तुहानू? बहुत अच्छे लोग जी, पाकिस्तानी कल्चर है सारा अपना। हां जी तंदूर तंदूर मैं फिर असि भी ने बाबर भाई को एक तंदूर लेके जाइए। गोभी वाले साग वाले अच्छा चावल चिकन वाले ते नाल को तुसा के असन बहु तखड़े आ तो बहु पसंद करने आ ते मैं तुहाड़ी ਦਾਫਨੀ ਜਵਾਨ ਬਹੁਤ ਫੜੇ ਲਾ ਰਹੇ ਆ ਜੀ ਕੀ ਬਾਤ ਹੈ ਤੇ ਦੋ ਦੋ ਕੜਾਈਆਂ ਜੀ ਇੱਕ ਸਾਈਡ ਤੇ ਇਹ ਜਿਹੜਾ ਮੈਜਿਕ ਮਸਾਲਾ ਹੈ ਇਹ ਮੈਜਿਕ ਮਸਾਲਾ ਪਕੌੜਿਆਂ ਵਿੱਚ ਲੈ ਜਾਣਾ ਨਾ ਲੋਕ ਦੁਬਾਰਾ ਆਸਰੇ ਪਾਕਿਸਤਾਨ ਇਹ ਦੇਸੀ ਕੁਕਰਾਂ ਦੀਆਂ ਦੇਸੀ ਬੋਟੀਆਂ ਆ ਗਈਆਂ ਨੇ ਕਾਲੇ ਬੱਕਰੇ ਦੀਆਂ ਕਾਲੀਆਂ ਚਾਪਾਂ ਇਹ ਭਾਈ ਜਾਨ ਕਿਹੜਾ ਦੇਸੀ ਕੁਕੜ ਹੈ ਆਪਣਾ ਬਿਸਮਿਲਲਾ ਬਿਸਮਿਲਲਾ ਮੁਕਿਆਲ ਸਰਕਾਰ ਕੁਕੜ ਆਈ ਗਿਆ ਤੇ ਨਾਲ ਕਲੇਜੇ ਆਈ ਗਏ ਇਹ ਕਾਲੇ ਬੱਕਰੇ ਨੇ ਮੇ ਦੇਸੂ ਹੈ ਬੱਕਰੇ ਨੇ ਤੁਹਾਨੂੰ ਪਤਾ ਹੈ ਆਪਣੀ ਸਵਾਦ ਹੁੰਦਾ ਇੱਥੇ ते माशाल्लाह लुक बिल्कुल पाकिस्तान वाली लग रही है जी ते उम्मीद है स्वाद भी बड़ा पूर्ण सूट है। अच्छा बारा पूर्ण सूट है ये वाला ये मरीना अच्छा कर देता हूं। अच्छा अच्छा ये होममेड चटनी माशाल्लाह ये हमारी लेजर प्रिंट है लेजर प्रिंट वेलवेट शॉल्स जी जी वेरी गुड क्वालिटी सिस्टर ऑन द स्टॉल है जी लाहौरी समोसा चाट ते अपनी हांडियां तो पता लग ही रहा होना के लाहौर दे खाने तुहानू इत्थे मिलणगे। असलाम वालेकुम जी उम्मीद करता अभी सारे खरीए नाल होगे वधिया होगे तुम भी कहते होने देसी भरा सुबह सुबह किधर निकले जी सुबह सुबह निकले जनाब अज अस नाश्ता करना मैं चलो चलते हैं जी स्वीज सेंटर वाले को अज नाश्ता करते हैं हाँ जी भुख बड़ी डढ़ लगी सी बहुत कहना तू जा नाश्ता कर यार बहुत सज रहे मेरे वास्ते छुट्टी का दिन है मैं तंग ना कर मैं बहुत तेन तंग कर दे तो असं चलते हैं जी सामने जी स्वीट सेंटर हाँ जी इन्हों की दुकान है इतने असं नाश्ता करना वेखते हैं इन्हों का नाश्ता की वजह होंगे तारीफ तो बड़ी सुनी हम खावे तो पता लगेगा ना माशाल्लाह लो जी असं अंदर आ गए सिटिंग एरिया माशाल्लाह इन्हों को बहुत ही वधिया जनाब तो सिटिंग एरिया वधिया तो खाना भी तो वधिया ही होना उम्मीद तो है चलो काउंटर ते ही चलते हैं। अस्सलाम वालेकुम जी वालेकुम अस्सलाम जी क्या हाल है जनाब ठीक ठाक सब खैर वालो अज देसी नाश्ता करने वास्ते दिल कर रहे मैं फिर स्वीट सेंटर वाले को चलते हैं नाश्ता बड़ा सोहना होंगे कोई शक नहीं इसमें जी है जी गारंटी है गारंटी है जी 100% के खाली लिखे ही है सोहना नाश्ता 20% गारंटी है जी वेखो जी अपने कोल केड़ा केड़ा आइटम है जनाब है चने ना हलवा है अच्छा समोसा हर एक चीज है जी हां जी क्या बात है जी बिल्कुल ते माशाल्लाह एक सोहना जहा हलवा पूरी दियो जनाब हां जी ते नाल सोहनी जी चाह शक्ल वधिया लग रही है जी ते स्वाद वधिया होनी है तारीफ की खाने का स्वाद होगा माशाल्लाह जी नाश्ता असि लै लिया पुड़िया भी गर्मा गर्म आ गई ने इन्हां दी पुड़ी की शक्ल ही लग रही है बड़ी क्रिस्पी बड़ी सॉफ्ट जी इन्हां कोल माशाल्लाह पता लग जाता स्वाद छोलियां का बड़ा वधिया जा सारा दर मदार पुड़िया ते छोलियां ते होंदा ते हलवा बाद ही खावांगे नाल पहले छोले खा लिए ना की ख्याल है नाल थोड़ी जी सुरकी चाह दी भी माशाल्लाह बड़ी सोहनी बड़ी वधिया जी बनाई हैं छोटियां खा लिया ने छोले भी खा लेने हलवा मैं चलो जी अलग अलग ही खाने बिस्मिल्लाह हलवे का भी स्वाद वाह वाह क्योंकि हलवा बनाना हर एक बंदे के वस का रोग नहीं होता तो हलवा एक बड़े अच्छे तरीके ना बनाना पैंदा माशाल्लाह जी वेरी नाइस एवरीथिंग
ਨਾ ਕਬਾਬ ਸਮੋਸੇ ਖਾਓ ਨਾ ਸਮੋਸਾ ਚਾਟ ਫਿਸ਼ ਮਸਾਲਾ ਨਾਲ ਬੋਟੀ ਨਾਲ ਬਹੁਤ ਜ਼ਬਰਦਸਤ ਖਾਣਾ ਵੈ ਚਲੋ ਫਿਰ ਸ਼ਾਮੀ ਵੀ ਅੱਛਾ ਲਾ ਸ਼ਾਮੀ ਆਸਾਂ ਤੇ ਫਿਰ ਅਸੀਂ ਸਪੈਸ਼ਲ ਤੁਹਾਡੇ ਉਹ ਵੀ ਟਰਾਈ ਕਰਾਂਗੇ ਕਿਉਂ ਜੀ ਇਨਸ਼ਾਅੱਲਾ ਜੀ ਕਿਉਂ ਜੀ ਥੈਂਕ ਯੂ ਸੋ ਮਚ ਤੁਹਾਡੀ ਸਰਵਿਸ ਦਾ ਜਨਾਬ ਥੈਂਕ ਯੂ ਮਾਸ਼ਾਅੱਲਾ ਖਾਣਾ ਤੇ ਵਧੀਆ ਤੇ ਨਾਲ ਤੁਹਾਡੀ ਸਰਵਿਸ ਹੀ ਬੜੀ ਵਧੀਆ ਹੈ ਥੈਂਕ ਯੂ ਤੁਹਾਡਾ ਥੈਂਕ ਯੂ ਸੋ ਮਚ ਮਾਸ਼ਾਅੱਲਾ ਜੀ ਧੂਏ ਨਿਕਲ ਰਹੇ ਨੇ ਆਪਣਾ ਹਲਵਾ ਪੂੜੀ ਦੇ ਠੰਡ ਖਤਮ ਹੋ ਗਈ ਹਲਵਾ ਪੂੜੀ ਤੇ ਧੂਏ ਨਿਕਲ ਰਹੇ ਨੇ ਗਰਮਾ ਗਰਮ ਹੈ ਜੀ ਹੈ ਜੀ ਹਲਵਾ ਪੂੜੀ ਵਾਲੇ ਸਵੀ ਸੈਂਟਰ ਚਲੋ ਜੀ ਗੱਡੀ ਵੀ ਬੜੇ ਦੂਰ ਖੜੀ ਕੀਤੀ ਸੀ ਮੈਂ ਚਲੋ ਨਾ ਜਗ੍ਹਾ ਨਹੀਂ ਸੀ ਇੱਥੇ ਤੁਹਾਨੂੰ ਪਤਾ ਫਿਰ ਆਵਾਮ ਆਉਂਦੀ ਹੈ ਖਾਣ ਵਾਸਤੇ ਤਾਂ ਜਗ੍ਹਾ ਮੁਸ਼ਕਲ ਹੀ ਮਿਲਦੀ ਮਾਸ਼ਾਅੱਲਾ ਜੀ ਅਸੀਂ ਤੁਹਾਨੂੰ ਦੱਸਿਆ ਸੀ ਨਾ ਸਾਡੇ ਬਹੁਤ ਪਿਆਰੇ ਭਾਈ ਆਉਣ ਵਾਲੇ ਨੇ ਕਹਿੰਦੇ ਜੀ ਮੁਲਾਕਾਤ ਕਰਨੀ ਦੇਸੀ ਜੱਟ ਮੈਂ ਸਾਡੇ ਕੋਲ ਟਾਈਮ ਹੀ ਟਾਈਮ ਹੈ ਅਤੇ ਸ਼ਰਮਿੰਦਾ ਕਿਉਂ ਕਰਦੇ ਸੁਹਾਣੇ ਨਾਲ ਹੀ ਰੌਣਕਾਂ ਨੇ ਸਾਰੀਆਂ ਅਸਲਾਮ ਅਲੈਕਮ ਵਾਲੇਕਮ ਅਸਲਾਮ ਕੀ ਹਾਲ ਹੈ ਜਨਾਬ ਕੀ ਹਾਲ ਹੈ ਜੀ ਠੀਕ ਠਾਕ ਹੋ ਬਾਹਰ ਲੋ ਕਰੀਏ ਨਾ ਲੋ ਠੀਕ ਠਾਕ ਜੀ ਹੋਰ ਸੁਣਾਓ ਅਲਹਮਦੁਲਿਲਾਹ ਤੇ ਕੋਈ ਨਾਸ਼ਤਾ ਕਰਾਈਏ ਪਹਿਲੇ ਸਵੇਰੇ ਸਵੇਰੇ ਮਿਹਰਬਾਨੀ ਸਰਕਾਰ ਸ਼ੁਕਰੀਆ ਸ਼ੁਕਰੀਆ ਕਿਹੜੀ ਗੱਲ ਤੁਹਾਨੂੰ ਦੇਖ ਕੇ ਸਾਡਾ ਨਾਸ਼ਤਾ ਹੋ ਗਿਆ ਹਾਏ ਨਹੀਂ ਨਹੀਂ ਨਾਸ਼ਤਾ ਹੁਣ ਤੁਸੀਂ ਸਾਡੇ ਸ਼ਹਿਰ ਆਏ ਨਾਸ਼ਤਾ ਕਰਾਣਾ ਬਣ ਸਰਕਾਰ ਜਦੋਂ ਤੁਸੀਂ ਬਾਜ਼ਾਰੋਂ ਲੈ ਕੇ ਨਿਕਲਨੇ ਹੋਣ ਉੱਥੇ ਹਾਂਜੀ ਬੁਲਵਾਲ ਹਾਂਜੀ ਅਸੀਂ ਉੱਥੇ ਨਾਸ਼ਤਾ ਕਰਨਾ ਇਨਸ਼ਾਅੱਲਾ ਜੀ ਇੱਕ ਨਾ ਇੱਕ ਦਿਨ ਤੁਹਾਡੇ ਨੂੰ ਉੱਥੇ ਵੀ ਪਾਕਿਸਤਾਨ ਸਾਡੇ ਕੋਲ ਪੰਜਾਬ ਹੋਏ ਜਨਾਬ ਜਿਹੜੀ ਕਿਸੇ ਕੋਲ ਨਹੀਂ ਅੱਜ ਕੱਲ੍ਹ ਅੱਛਾ ਓਏ ਹੋਏ ਇਤਨੀ ਮਹਿੰਗੀ ਹਰ ਬੰਦਾ ਅਫੋਰਡ ਨਹੀਂ ਕਰ ਸਕਦਾ ਕਿਉਂ ਜੀ ਵੈਰੀ ਇਕਨੋਮਿਕਲ ਬਿਲਕੁਲ ਆਪਣਾ ਨਾਮ ਦੱਸੋ ਜਨਾਬ ਨਹੀਂ ਸਾਹਿਬ ਜਨਾਬ ਮੇਰਾ ਨਾਮ ਡਰਬੀ ਤੋਂ ਮੈਂ ਅੱਛਾ ਡਰਬੀ ਤੋਂ ਪਾਕਿਸਤਾਨ ਗੁਜਰ ਖਾਨ ਪਾਕਿਸਤਾਨ ਗੁਜਰ ਖਾਨ ਤੋਂ ਮਾਸ਼ਾਅੱਲਾ ਮਾਸ਼ਾਅੱਲਾ ਜੀ ਭਾਈ ਹੋਰਾਂ ਦੀ ਖਾਹਿਸ਼ ਜੀ ਦੇਸੀ ਭਾਈ ਅਸੀਂ ਤੁਹਾਡੀ ਵੀਡੀਓ ਵੇਖਦੇ ਪਰ ਤੁਹਾਡੇ ਨਾਲ ਮੁਲਾਕਾਤ ਕਰਨੀ ਹੈ ਵੇਖ ਲਓ ਫਿਰ ਅੱਜ ਖਵਾਇਸ਼ ਪੂਰੀ ਹੋ ਗਈ ਖਵਾਇਸ਼ ਪੂਰੀ ਹੋ ਗਈ ਇਹ ਰੌਣਕਾਂ ਤੁਹਾਡੇ ਨਾਲ ਹੀ ਨੇ ਸਾਰੀਆਂ ਯਕੀਨ ਕਰੋ ਮੈਂ ਆਉਣਾ ਨਹੀਂ ਸੀ ਅੱਛਾ ਸਿਰਫ ਤੁਹਾਡੀ ਵਜ੍ਹਾ ਤੋਂ ਹੀ ਮੈਂ ਆਇਆ ਆਏ ਕੀ ਬਾਤ ਹੈ ਚਲੋ ਦੇਖੀ ਨਾ ਸੀ ਤੁਹਾਨੂੰ ਇੱਥੇ ਪਿਛਲੇ ਕਈ ਸਾਲਾਂ ਤੋਂ ਠੀਕ ਠਾਕ ਹੋ ਅੱਜ ਕਿਧਰ ਮਾਰਕੀਟ ਇਹ ਵੀ ਇੱਕ ਬੜਾ ਫਾਇਦਾ ਇਸ ਮਾਰਕੀਟ ਨੂੰ ਕਈ ਵਾਰੀ ਇਹ ਹੁੰਦਾ ਨਾ ਵਿਛੜੇ ਹੋਏ ਸਦੀਆਂ ਦੇ ਅਚਾਨਕ ਇਹਨਾਂ ਮਿਲ ਚ ਮੁਲਾਕਾਤ ਹੁੰਦੀ ਹੈ ਲੋਕਾਂ ਦਾ ਜੀ ਮੁੱਦਤਾਂ ਹੋ ਗਈਆਂ ਤੁਹਾਨੂੰ ਵੇਖਿਆ ਫਿਰ ਮੁਲਾਕਾਤ ਹੋ ਗਈ ਹੈ ਜੀ ਕਿਆ ਬਾਤ ਹੈ ਕਿਆ ਬਾਤ ਹੈ ਇਹ ਕੈਨਲ ਮਿਲ ਰਿਸ਼ਤੇ ਵੀ ਜੋੜਦੀ ਹੈ ਵਿਛੜਿਆਂ ਨੂੰ ਵੀ ਮਿਲਾਉਂਦੀ ਹੈ ਮਾਸ਼ਾਅੱਲਾ ਜੀ ਮਾਰਕੀਟ ਸਿੱਖ ਤੁਹਾਨੂੰ ਪਤਾ ਕੈਨਲ ਮਿਲ ਲੈਂਦਾ ਬਹੁਤ ਹੀ ਮਸ਼ਹੂਰ ਹੈ ਟਿਕਟੋਕ ਤੇ ਵੀ ਹੈ ਜੀ ਆਵਾਮ ਦੀ ਸੇਵਾ ਕਰਦੇ ਨੇ ਸਸਤੀਆਂ ਚੀਜ਼ਾਂ ਲੈਂਦੇ ਨੇ ਵੇਖੋ ਨਾ ਸੁਬਹਾ ਸੁਬਹਾ ਦਫ਼ਤਰ ਲਾ ਰਹੇ ਨੇ ਇਹ ਵੇਖੋ ਤੇ ਬਾਬਰ ਭਾਈ ਵੀ ਖੜੇ ਨੇ ਅਸਲਾਮ ਅਲੈਕਮ ਬਾਬਰ ਭਾਈ ਕੀ ਹਾਲ ਹੈ ਠੀਕ ਅਲਹਮਦੁਲਿਲਾ ਸੁਣਾ ਠੀਕ ਠਾਕ ਹੋ ਵਾਲੋ ਸ਼ੁਕਰ ਹੈ ਠੀਕ ਤੇ ਮਾਸ਼ਾਅੱਲਾ ਜੀ ਲੋਕ ਦੀਵਾਨੇ ਹੋ ਗਏ ਨੇ ਕਹਿੰਦੇ ਤੰਦੂਰ ਤੰਦੂਰ ਮੈਂ ਫਿਰ ਅਸੀਂ ਵੀ ਇਹਨਾਂ ਬਾਬਰ ਭਾਈ ਕੋਲ ਇੱਕ ਤੰਦੂਰ ਲੈ ਕੇ ਜਾਈਏ ਤੁਸਾਂ ਜਨਾਬ ਮੇਰੀ ਤਰਫੋਂ ਗਿਫਟ ਹੋ ਸੀ ਨਹੀਂ ਬਾਬਰ ਭਾਈ ਇਹ ਜ਼ਿਆਦਤੀ ਬਣ ਗਈ ਯਕੀਨ ਕਰੋ ਇਹ ਜ਼ਿਆਦਤੀ ਤਰਫੋਂ ਗਿਫਟ ਹੋ ਸੀ ਔਰ ਆਪਣਾ ਭਰਾ ਹੋ ਤੁਸਾਂ ਜਨਾਬ ਇਹ ਸਾਡੀ ਤਰਫੋਂ ਤੁਸਾਂ ਵਾਸਤੇ ਗਿਫਟ ਹੋ ਸੀ ਜਨਾਬ ਬਾਬਰ ਭਾਈ ਇੱਕ ਇੱਕ ਕਸਮੇ ਜ਼ਿਆਦਤੀ ਹੈ ਜਨਾਬ ਤੰਦੂਰ ਦੀਆਂ ਰੋਟੀਆਂ ਲਾਓ ਭਾਵੇਂ ਨਾਨ ਲਾਓ ਲਾ ਕੇ ਵੀਡੀਓ ਬਣਾ ਕੇ ਆਵਾਮ ਨੂੰ ਦੱਸੋ ਕਿ ਕਿਸ ਤਰ੍ਹਾਂ ਵਾਕੀ ਥੈਂਕ ਯੂ ਸੋ ਮਚ ਬਾਬਰ ਭਾਈ ਯਕੀਨ ਕਰੋ ਇਹਦੀ ਲੋੜ ਕੋਈ ਨਹੀਂ ਸੀ ਅਸੀਂ ਵੈਸੇ ਵੀ ਲੈਣ ਆਏ ਸੀ ਤੇ ਤੁਸੀਂ ਯਕੀਨ ਕਰੋ ਤੁਹਾਡੇ ਵਾਸਤੇ ਗਿਫਟ ਹੈ ਸਾਡੀ ਤਰਫੋਂ ਥੈਂਕ ਯੂ ਸੋ ਮਚ ਮਾਰਕੀਟ ਸਿਕਸ ਵਾਲਿਆਂ ਭਾਂਡੇ ਛਾਂਡੇ ਰੱਖੇ ਹੁੰਦੇ ਨੇ ਤੇ ਅੰਦਰ ਵੀ ਇੰਨਾ ਵਾਹ ਵਾਹ ਆਫਰਾਂ ਲਾਈਆਂ ਨੇ ਵੇਖੋ ਨਾ ਪੂਰੀ ਮਾਰਕੀਟ ਆਉਂਦਾ ਜੀ ਬਹੁਤ ਵੱਡੀ ਦੁਕਾਨ ਇਹਨਾਂ ਦੀ ਮੈਂ ਹੁਣ ਆਏ ਜੋ ਹਾਂ ਜਨਾਬ ਅਤੇ ਤੁਹਾਨੂੰ ਵਿਖਾਏ ਦਈਏ ਵੱਡੀਆਂ ਆਂਡੀਆਂ ਛੋਟੀਆਂ ਆਂਡੀਆਂ ਹੈ ਜੀ ਵੇਖ ਲਓ ਕੜਾਹੀਆਂ ਸਭ ਕੁਝ ਤੁਹਾਨੂੰ ਇੱਥੇ ਮਿਲ ਜਾਏਗਾ ਇਹ ਵੇਖ ਲਓ ਮਿੱਟੀ ਦੀਆਂ ਆਂਡੀਆਂ ਛੋਟੀਆਂ ਵੱਡੀਆਂ ਡਿਫਰੈਂਟ ਸਟਾਈਲ ਦੀਆਂ ਮਿੱਟੀ ਦੇ ਕੱਪ ਕਿਆ ਬਾਤ ਹੈ ਜਨਾਬ ਰੰਗ ਬਿਰੰਗੇ ਉਹ ਕਹਿੰਦੇ ਰੋਟੀਆਂ ਠੰਡੀਆਂ ਹੋ ਜਾਂਦੀਆਂ ਕਹਿੰਦੇ ਨੇ ਭਾਈ ਹੋਰ ਜੀ ਹਾਟ ਪਾਟ ਵੀ ਲੈ ਲਓ ਫਿਰ ਹਾਟ ਪਾਟ 'ਚ ਰੋਟੀ ਠੰਡੀ ਨਹੀਂ ਹੋਏਗੀ ਯੂਕੇ ਦੇ ਅੰਦਰ ਗਰਮਾ ਗਰਮ ਖਾਣ ਇੱਥੇ ਲੱਕੜੀ ਦਾ ਵੀ ਸਮਾਨ ਹੈ ਵੇਖ ਲਓ ਜੀ ਜਿੰਨਾ ਬਟੇਰੇ ਬਟੂਰੇ ਰੱਖੇ ਨੇ ਤਿੱਤਰ ਛਿੱਤਰ ਅਤੇ ਨਾਲ ਪਿੰਜਰਾ ਵੀ ਬੜਾ ਸੋਹਣਾ ਜਿਹਾ ਜੀ ਇੰਨਾ ਰੱਖਿਆ ਜ਼ਬਰਦਸਤ ਜੀ ਚੀਜ਼ਾਂ ਮਾਸ਼ਾਅੱਲਾ ਇਹਨਾਂ ਇੱਥੇ ਰੱਖੀਆਂ ਨੇ ਦੁਕਾਨ ਇਹਨਾਂ ਮਾਸ਼ਾਅੱਲਾ ਪੂਰੀ ਭਰ ਕੇ ਰੱਖੀ ਹੈ ਵੇਖੋ ਰੰਗ ਬਿਰੰਗੀਆਂ ਚੀਜ਼ਾਂ ਇੱਥੇ ਰੱਖ ਦਿੱਤੀਆਂ ਨੇ
कोई डब्बा चाहिए, कोई भी किचन वास्ते चीज़ चाहिए है, वो तो इन्होंने कोलों बसानी मिल सकती है। तो कीमत भी यकीन करो बड़ी मुनासिब इतने रखी जाती है। ऐ वेखो ना यह चीज़ा, ए पीड़े छीड़े गर्मियों से तुम्हें पता बड़ी लोड़ पैनी है, यह चीज़ा भी तुम्हें पता फिर छाबे छूबे चाहिए ने रोटी शोटी पाने वास्ते, वो भी इन्ना कम पक्के किया है। ਐ ਵੇਖ ਲੋ ਐ ਵੀ ਹੰਡੀਆਂ ਮਾਸ਼ਾਅੱਲਾ ਜੀ ਕਿੰਨੀਆਂ ਭਾਈਰ ਵੀ ਜਾਂਦਾ। ਅਸਲਾਮ ਅਲੈਕਮ ਜੀ, ਕੀ ਹਾਲ ਹੈ ਜੀ? ਸਭ ਠੀਕ ਹੋ ਖਰੀਦ? ਅਗਰ ਮੈਂ ਆਪਣੀ ਆਵਾਮ ਨੂੰ ਦੱਸ ਰਿਹਾ ਜੀ, ਮਾਰਕੀਟ ਸਿੱਖ ਵਾਲੇ ਆ ਤੇ ਸਭ ਕੁਝ ਪਾਕਿਸਤਾਨ ਨੂੰ ਚੱਕ ਕੇ ਲੈ ਆਂਦਾ ਜੀ ਜੀ। ਮਾਸ਼ਾਅੱਲਾ ਜਨਾਬ, ਆਵਾਮ ਨੇ ਬੜਾ ਤਾਮਨ ਹੈ ਜੀ ਜੀ, ਔਰ ਜਿਹੜੀ ਆਪਣੀ ਚੀਜ਼ਾਂ ਹੀ ਆ ਮਾਸ਼ਾਅੱਲਾ, ਆਪਣੀ ਜਿਹੜੀ ਮਸਨੂਆਤ ਹੈ ਉਹਨਾਂ ਕੀ ਪਸੰਦ ਵੀ ਕਰਨੇ, ਔਰ ਉਹਨਾਂ ਨੇ ਕੀਮਤ ਵੀ ਮناسب ਹੈ ਜੀ, ਕੀਮਤਾਂ ਵੀ ਸਸਤੀਆਂ, ਔਰ ਉਹਨਾਂ ਦੀ ਤਰਫੋਂ ਬੜੀ ਹੌਸਲਾ ਫਜ਼ਾਈ ਵੀ ਹੈ। ਬਿਲਕੁਲ, ਆਪਣੇ ਮੌਲਕ ਦੀ ਚੀਜ਼ਾਂ ਨਾਲ ਪਿਆਰ ਮੁਹੱਬਤ ਕਰਨਾ ਇਹ ਬੜੀ ਬੜੀ ਬਾਤ ਹੈ, ਬੜੀ ਗੱਲ ਹੈ। ਤੇ ਨਾਲੇ ਫਾਇਦਾ ਕੋਈ ਨਹੀਂ, ਪਾਕਿਸਤਾਨ ਨੂੰ ਬਕਸੇ ਪਾਰ ਕੇ ਲਿਆਉਣਾ ਹੈ ਪਾਕਿਸਤਾਨ ਤੋਂ, ਸਿਰ ਕੱਪੜੇ ਲੈ ਕੇ ਆਓ। ਹਾਂਜੀ, ਕੱਪੜੇ ਲੈ ਕੇ ਆਓ, ਦੇਸੀ ਚੀਜ਼ਾਂ ਹੋਰ ਕੋ ਲੈ ਕੇ ਆਓ, ਖਾਣ ਪੀਣ ਵਾਲੀਆਂ ਚੀਜ਼ਾਂ, ਬਰਤਨ ਸ਼ਰਤ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ, ਰਜ਼ਾਈਆਂ ਤਲਾਈਆਂ ਮੰਜੀਆਂ, ਫਿਰ ਕਹਿੰਦੇ ਨੇ ਹਾਂਜੀ ਮੋੜੇ ਤੰਦੂਰ, ਫਿਰ ਕਹਿੰਦੇ ਪਾਕਿਸਤਾਨ ਨੂੰ ਲਿਆਂਦਾ ਦੀ ਅਜਿਹੀਆਂ ਚੀਜ਼ਾਂ ਟੁੱਟ ਗਈਆਂ ਪਾਕਿਸਤਾਨ ਦੇ, ਸਿਰ ਤੁਸੀਂ ਕੱਪੜੇ ਲੈ ਕੇ ਆਓ, ਅਜਿਹੀ ਟੁੱਟ ਗਈਆਂ ਚੀਜ਼ਾਂ, ਸਰਦੀਆਂ ਵਾਲੇ ਗਰਮੀਆਂ ਦੇ ਕੱਪੜੇ ਲੈ ਕੇ ਆਓ। ਹਾਂਜੀ, ਤੇ ਆਪਣੇ ਕੋਲ ਵੇਖੋ ਨਾ ਵੈਰਾਈਟੀ ਹੈ, ਰੋਜ਼ ਵੀ ਆ ਗਏ ਆਏ ਹਾਏ ਹਾਏ, ਨਾਈਫ ਦਾ ਸੈੱਟ ਰੋਜ਼ ਖੁਸ਼ਬੂ ਦਿੰਦਾ, ਬਿਲਕੁਲ ਖੁਸ਼ਬੂ ਦਿੰਦਾ ਜੀ। ਅੱਛਾ, ਲੇਕਿਨ ਇਹ ਦੂਸਰਾ ਹੈ, ਇਹ ਦੂਸਰਾ ਖੁਸ਼ਬੂ ਖੁਦ ਲਾਣੀ ਪਏਗੀ, ਖੁਸ਼ ਲਾਣੀ ਪਏਗੀ। ਹਾਏ, ਕੀ ਬਾਤ ਭਾਈ, ਕਹਿੰਦੇ ਖੁਸ਼ਬੂ ਵਾਸਤੇ ਇਹ ਵੀ ਆ ਗਿਆ। ਕਿੰਨਾ ਸਾਰੇ ਹੋਰ ਗੁੱਡ ਨਿਊਜ਼ ਹੈ, ਇਸਲਾਮੀ ਲਾਈਨ ਜਿਹੜੀ ਹੈ ਉਹ ਵੀ ਅਸੀਂ ਸ਼ੁਰੂ ਕਰ ਦਿੱਤੀ ਹੈ। ਅੱਛਾ ਅੱਛਾ, ਤੇ ਇਨਸ਼ਾਅੱਲਾ ਤੁਹਾਨੂੰ ਸ਼ਾਪਾਂ ਤੋਂ ਸਸਤੇ ਦਾਮੂ ਤੇ ਮਿਲਸੀ ਹੈ। ਬਿਲਕੁਲ, ਇਹ ਵੇਖੋ ਮਾਸ਼ਾਅੱਲਾ ਜੀ, ਇਸਲਾਮੀ ਲਾਈਨ ਇਹਨਾਂ ਲਾਈਏ ਤੋੜ ਤਾ ਜੀ ਜੀ, ਅਤਲ ਕੁਰਸੀ ਹੈ ਮਾਸ਼ਾਅੱਲਾ। ਉਹਦੇ ਬਾਅਦ ਨਾਮ ਅੱਲਾਹ ਤਾਲਾ ਨੇ ਸਫਾਤੀ ਨਾਮ ਹੈ, ਬਿਲਕੁਲ ਜੀ, ਠੀਕ ਹੈ ਜੀ, ਸੂਰੇ ਯਸੀਨ ਹੈ ਮਾਸ਼ਾਅੱਲਾ ਮਾਸ਼ਾਅੱਲਾ ਜੀ, ਉਸਲੀ ਵੈਰਾਈਟੀ ਹੈ, ਪੂਰੀ ਵੈਰਾਈਟੀ ਲੈ ਆਂਦੀ ਨਾ ਇਹ ਨਾਲ ਘੜੀ ਨਾਲ, ਇਹ ਵੀ ਇਸਲਾਮੀ ਹੈ। ਕੀ ਬਾਤ ਹੈ ਜੀ, ਵੇਖ ਲਓ ਕਿੰਨੀ ਸੋਹਣੇ ਸੋਹਣੇ ਆਈਟਮ ਭਾਈ ਉਹਨਾਂ ਲੈ ਆਂਦੇ ਨੇ, ਛੋਟੇ ਛੋਟੇ ਗਿਫਟ ਜਿਹੜੇ ਇਸਲਾਮੀ ਉਹ ਵੀ ਜਨਾਬ ਚੈੱਕ ਕਰੋ। ਮਾਸ਼ਾਅੱਲਾ ਮਾਸ਼ਾਅੱਲਾ ਜੀ, ਇਹਦਾ ਮਤਲਬ ਭਾਈ ਜੀ ਹੋਰਾਂ ਕੋਈ ਐਸੀ ਚੀਜ਼ ਨਹੀਂ ਜਿਹੜੀ ਨਹੀਂ ਛੋੜੀ ਹੈ ਜੀ, ਕੋਸ਼ਿਸ਼ ਕੀਤੀ ਹੈ ਮਾਸ਼ਾਅੱਲਾ ਆਵਾਮ ਨੇ ਸਹੂਲਤ ਵਾਸਤੇ, ਹਰ ਇੱਕ ਆਉਣਾ ਚਾਹੀਦਾ ਜੀ, ਆਉਣਾ ਚਾਹੀਦਾ ਹੈ ਡਿਨਰ ਸਰ ਤੁਹਾਡਾ ਸਰ, ਇਹ ਵੀ ਆ ਗਿਆ ਮਾਸ਼ਾਅੱਲਾ ਜੀ, ਵੇਖ ਲਓ ਜੀ 78 ਪੀਸ ਹੈ, 78 ਪੀਸ ਹੈ ਡਿਨਰ ਸੈਟ, ਇਸਦੇ 4-5 ਕਲਰ ਹੈ ਮਾਸ਼ਾਅੱਲਾ, 86 ਵੀ ਹੈ ਵੀ ਜਨਾਬ ਆ ਗਿਆ 86, ਦੋ ਕਲਰ ਹੈ, ਦੋ ਕਲਰ ਹੈ, 57 ਜਨਾਬ 4 ਕਲਰ ਹੈ ਮਾਸ਼ਾਅੱਲਾ, ਕੀ ਬਾਤ ਹੈ ਜੀ, 61 ਵਿੱਚ ਆ ਗਏ 3 ਕਲਰ ਹੈ, ਅੱਛਾ 3 ਕਲਰ ਹੈ ਵੀ 61 ਵਿੱਚ, ਮਾਸ਼ਾਅੱਲਾ ਜੀ, ਮੇਵੇ ਸ਼ੇਵੇ ਪਾਉਣ ਵਾਸਤੇ, ਕਿਆ ਬਾਤ ਹੈ, ਜ਼ਬਰਦਸਤੀ ਚੀਜ਼ ਹੈ ਮਾਸ਼ਾਅੱਲਾ ਜੀ, ਲੱਖੋ ਜੀ ਇਹਨਾਂ ਦੀ ਵਜ੍ਹਾ ਨਾਲ ਰੌਣਕਾਂ ਸਾਰੀਆਂ, ਤੇ ਸਿਸਟਰ ਰਾਏ ਨਾਲ ਜੀ ਅਸੀਂ ਤੁਹਾਨੂੰ ਵੀਡੀਓ ਤੱਕਣੇ ਆ, ਮੈਂ ਅੱਜ ਸਿਸਟਰ ਵਾਲੇ ਵੀ ਅਸਾਂ ਵੀਡੀਓ 'ਚ ਅਸਾਂ, ਅਸਲਾਮ ਵਾਲੇਕਮ ਸਿਸਟਰ ਜੀ, ਵਾਲੇਕੁਮ ਸਲਾਮ, ਕੀ ਹਾਲ ਹੈ, ਅੱਲਾ ਨੂੰ ਸ਼ੁਕਰ ਠੀਕ ਠਾਕ ਹੋ, ਤੇ ਮਾਸ਼ਾਅੱਲਾ ਜੀ ਕਿਹਾ ਤੇ ਤੁਸੀਂ ਕਿ ਅਸਾਂ ਬਹੁਤ ਤੱਕੜੇ ਆ ਤੇ ਬਹੁਤ ਪਸੰਦ ਕਰਨੇ ਆ, ਤੇ ਮੈਂ ਤੁਹਾਡੀ ਠੀਕ ਠਾਕ ਹੋ, ਅੱਜ ਫਿਰ ਸ਼ਾਪਿੰਗ ਹੋ ਰਹੀ ਹੈ, ਬਿਲਕੁਲ ਜੀ, ਹੋਰ ਜੀ ਤੁਹਾਨੂੰ ਕੀ ਹਾਲ ਹੈ, ਅੱਲਾ ਦਾ ਸ਼ੁਕਰ ਸਾਹਿਬ ਠੀਕ ਠਾਕ, ਲਓ ਜੀ ਸਭ ਤੋਂ ਇਹ ਤੇ ਫੈਨ ਫੈਨ ਹੀ ਸਾਰੇ ਬੜੇ ਫੈਨ, ਹੈਲੋ ਸਲਾਮ ਅਲੈਕਮ, ਹਾਊ ਆਰ ਯੂ, ਯੂ ਆਰ ਰਾਈਟ, ਨਿੱਕਾ ਕਰਾ ਜੀ ਸ਼ਾਇ ਆ ਹੁਣ ਥੋੜਾ ਜਿਹਾ, ਵੈਸੇ ਵੀਡੀਓ ਲੱਗਣਾ, ਕਿਆ ਖਿਆਲ ਹੈ ਜੀ, ਬਿਲਕੁਲ ਵੀਡੀਓ ਪੂਰੀ ਧਿਆਨ ਲਾਈ ਰੱਖਣਾ ਜਨਾਬ, ਅੱਛਾ ਤੇ ਅੱਲਾਹ ਤਾਲਾ ਖੁਸ਼ ਰੱਖੇ, ਬਸ ਦੁਆਵਾਂ ਕਰੀ ਛੋੜਿਆ ਕਰੋ, ਵਾਹੀ ਆ ਤੇ ਅਸਾਂ ਵੀ ਕਈ ਵਾਰੀ ਆਏ ਆ ਤਾਂ ਮੈਂ ਹੈ ਭਰਾਉ ਕੇ ਨਾਲ ਗੱਲ ਬਾਤ ਹੋ ਸੀ ਜੀ ਜੀ, ਅੱਛੀ ਰਹਿਣੇ ਆ ਪਤਾ ਲੱਗਣਾ ਜੇ ਤੁਸੀਂ, ਚਲੋ ਅੱਜ ਫਿਰ ਮੁਲਾਕਾਤ ਹੋਏਗੀ ਤੁਸਾਂ ਨਾਲ ਇਨਸ਼ਾਅੱਲਾ, ਇਹ ਤੁਸਾਂ ਨੀ ਪਿਆਰ ਮੁਹੱਬਤ ਹੈ, ਤੁਸੀਂ ਇਤਨਾ ਪਸੰਦ ਕਰਨੇ ਅਪਰੀਸ਼ੀਏਟ ਕਰਨੇ, ਮੈਂ ਤੁਸਾਂ ਨੇ ਇਹ ਬਹੁਤ ਜੜਾ ਨੂੰ ਡੇਰੇ ਚ ਲੈ ਕੇ, ਅੱਛਾ ਜਜ਼ਾਕ ਅੱਲਾ, ਥੈਂਕ ਯੂ ਜੀ, ਬਹੁਤ ਸ਼ੁਕਰੀਆ, ਸਲਾਮ ਅਲੈਕਮ ਸਿਸਟਰ ਜੀ, ਵਾਲੇਕੁਮ ਸਲਾਮ, ਕੀ ਹਾਲ ਹੈ, ਮਾਸ਼ਾਅੱਲਾ ਜੀ ਸੋਹਣੇ ਸੋਹਣੇ ਪਰਾਂਠੇ ਬਣਾ ਲੱਗੇ ਹੋਏ, ਆਪਣੇ ਕੋਲ ਕਿਹੜੇ ਕਿਹੜੇ ਪਰਾਂਠੇ ਹੋਣੇ, ਨਾਸ਼ਤਾ ਐ ਵੇਖ ਲੋ ਜੀ ਕਿੰਨਾ ਵਧੀਆ ਜਿਹਾ ਪਰਾਂਠਾ ਤਿਆਰ ਹੋ ਗਿਆ ਜੀ, ਕਿਆ ਬਾਤ ਹੈ, ਤੇ ਨਾਲ ਬਰਗਰ ਸ਼ਰਗਰ ਵੀ ਚੱਲ ਰਹੇ ਨੇ ਭਾਈ, ਔਰ ਮਾਸ਼ਾਅੱਲਾ ਬੜੇ ਸੋਹਣੇ ਸੋਹਣੇ ਬਰਗਰ ਬਣਾ ਰਹੇ ਨੇ, ਤੇ ਨਾਲ ਪਿੰਕ ਟੀ ਦਾ ਵੀ ਕੰਮ ਪੱਕਾ ਹੈ ਜੀ, ਐ ਵੇਖੋ ਨਾਲ ਕੂਲਰ, ਕਿਆ ਬਾਤ ਹੈ, ਐ ਦੇਸੀ ਚਾਹ ਜ਼ਬਰਦਸਤ, ਮਾਸ਼ਾਅੱਲਾ ਜੀ ਨਾਲ ਚਾਹ ਚਾਹ ਵੀ ਭਾਈ ਔਰ ਬਣਾ ਰਹੇ ਨੇ, ਤੇ ਇੱਧਰ ਨਾਲ ਵਧੀਆ ਜਿਹੇ ਸਮੋਸੇ, ਉਹ ਵੀ ਵਧੀਆ ਜਿਹੇ ਨਾਲ ਸਮੋਸੇ ਤੇ ਨਾਲ ਚਿਪਸ ਤੇ ਨਾਲ ਬਰਗਰ ਸ਼ਗਰ, ਤੇ ਤੁਹਾਨੂੰ ਪਤਾ ਸਮੋਸਾ ਚਾਟ ਵਾਮ ਖਾਂਦੇ ਪਸੰਦ ਕਰਦੀ ਹੈ, ਨਾਲ ਬਰਗਰ
ਭਾਵੇਂ ਸੁਬਹ ਹੋਵੇ ਸ਼ਾਮ ਹੋਵੇ ਚੀਜ਼ ਚੰਗੀ ਹੋਵੇ ਤਾਂ ਲੋਕ ਖਾਣਾ ਪਸੰਦ ਕਰਦੇ ਨੇ ਅਤੇ ਭਾਈ ਹੋਰ ਲੱਗੇ ਨੇ ਫਟਾਫਟ ਪੈਕ ਕਰਨ ਕਿਉਂ ਜੀ ਕਿਆ ਵਾਹ ਜੀ ਢਾਬਾ ਜਨਾਬ ਜਿੱਥੇ ਸਿਸਟਰ ਪਰਾਂਠੇ ਸਰਾਂਠੇ ਵਧੀਆ ਜਿਹੇ ਬਣਾ ਕੇ ਵੇਚਦੀਆਂ ਨੇ ਜੀ ਮੈਂ ਜੀ ਅੰਦਰ ਤਾਂ ਤੁਸੀਂ ਵੇਖਿਆ ਬਾਹਰ ਵੀ ਇੱਥੇ ਹੀ ਹੁੰਦੇ ਨੇ ਮਾਰਕੀਟ ਸਿਕਸ ਦੇ ਬਾਹਰ ਅਤੇ ਇੱਥੇ ਤੁਹਾਨੂੰ ਵਧੀਆ ਵਜੇ ਦੇ ਖਾਣੇ ਸਿਸਟਰ ਬਣਾ ਕੇ ਦੇਣਗੀਆਂ ਜੀ ਮਾਸ਼ਾਅੱਲਾ ਜੀ ਵੇਖ ਲਓ ਮੈਂ ਜਾਣ ਲੱਗੇ ਸੀ ਘੋਰ ਭਾਈ ਮਿਲ ਗਏ ਕਹਿੰਦੇ ਜੀ ਦੇਸੀ ਜੱਟ ਤੁਸੀਂ ਵੀਡੀਓ ਬਣਾਉਣਾ ਮੈਂ ਤਾਂ ਬਣਾਉਂਦਾ ਕੋਈ ਨਹੀਂ ਰਾਤ ਤੁਸੀਂ ਕਿੱਥੇ ਵੇਖਿਆ ਸੀ ਨਹੀਂ ਨਹੀਂ ਤੁਸੀਂ ਬਣਾਉਂਦੇ ਹੋ ਸਲਾਮ ਅਲੈਕਮ ਹਾਂਜੀ ਵਾਲਕਮ ਸਲਾਮ ਭਾਈ ਸਰ ਕੀ ਹਾਲ ਹੈ ਅਲਹਮਦੁਲਿਲਾ ਬਿਹਤਰੀਨ ਠੀਕ ਠਾਕ ਅੱਜ ਕਿੱਧਰ ਫਿਰ ਰਹੇ ਹੋ ਕੈਨਨ ਮੇਲੇ ਮੈਂ ਕਿਹਾ ਚੱਲ ਗਏ ਕਿ ਆਪਣੇ ਦੇਸੀ ਭਰਾ ਹੀ ਲੱਭ ਜਾਣ ਕੈਨਨ ਵੇਖ ਲਓ ਤੁਸੀਂ ਸੋਚਿਆ ਅਸੀਂ ਫਿਰ ਆ ਹੀ ਗਏ ਹਾਂ ਗਏ ਰੱਬ ਨਹੀਂ ਜਾਤ ਪਾ ਮੈਨੂੰ ਖਾ ਭਾਈ ਸੀ ਮੈਂ ਭਾਈ ਹੋਰ ਮੇਰੇ ਬਾਰੇ ਸੋਚ ਰਹੇ ਨੇ ਮੈਂ ਫਿਰ ਜਾਣਾ ਬਣਦਾ ਬਿਲਕੁਲ ਲਾਜ਼ਮੀ ਕਹਿਦਾ ਕੀ ਨਾਮ ਆਪਣਾ ਮੋਹਨੀ ਦਰੀਸ਼ ਤੇ ਕਿਹੜੇ ਇਲਾਕੇ ਜੋ ਗੁਜਰਾਤ ਇੱਥੇ ਅੱਛਾ ਵੀਡੀ ਫਾਈਵ ਤਾਂ ਕੈਸਾ ਲੱਗਦਾ ਮਾਹੌਲ ਇੱਥੇ ਆ ਕੇ ਪਾਕਿਸਤਾਨ ਉਹ ਕਹਿੰਦੇ ਟੈਨਸ਼ਨ ਦੂਰ ਤਾਂ ਨਹੀਂ ਕਰਨ ਆਏ ਚਲੋ ਮਾਹੌਲ ਆਪਣੇ ਵਾਲਾ ਹੋ ਜਾਂਦਾ ਇੱਥੇ ਬਣ ਹਾਂਜੀ ਥੋੜਾ ਜਿਹਾ ਫਿਟ ਹੋਰ ਲਈਦਾ ਹੈ ਵੈਸੇ ਤਾਂ ਕੰਮਾਂ ਕਾਜੇ ਜ਼ਿੰਦਗੀ ਗੁਜ਼ਰ ਜਾਣੀ ਹੈ ਬਿਲਕੁਲ ਬਿਲਕੁਲ ਭਾਈ ਬਿਲਕੁਲ ਤੇ ਬਰਾੜਪੁਰ ਇੱਕ ਐਸੀ ਜਗ੍ਹਾ ਹੈ ਕੈਨਨ ਮਿਲ ਬੰਦੇ ਟੈਨਸ਼ਨ ਦੂਰ ਕਰਨ ਆਉਂਦੇ ਨਾਲੇ ਪਰਾਂਠੇ ਸਰਾਂਠੇ ਖਾਣੇ ਹੋਣ ਪਕੌੜੇ ਸਮੋਸੇ ਖਾਣੇ ਹੋਣ ਹੈ ਜੀ ਬਿਲਕੁਲ ਦੇਸੀ ਮਾਹੌਲ ਹੈ ਤੇ ਸਵਾਦ ਵੀ ਉਹੀ ਵੀ ਮਿਲਦਾ ਪਾਕਿਸਤਾਨ ਵਾਲਾ ਇੱਥੇ ਬਿਲਕੁਲ ਤੇ ਪਿਆਰ ਮੁਹੱਬਤ ਸਭ ਤੋਂ ਜ਼ਿਆਦਾ ਮਿਲਦੀ ਹੈ ਬਿਲਕੁਲ ਜੀ ਜ਼ਾਹਿਰ ਹੈ ਬਿਲਕੁਲ ਤੁਹਾਡੇ ਦੇ ਭਰਾ ਮਾਸ਼ਾਅੱਲਾ ਜੀ ਵੇਖ ਲਓ ਇੱਕ ਹੋਰ ਭਾਈ ਮਿਲ ਗਏ ਅਸਲਾਮ ਅਲੈਕਮ ਵਾਲੇ ਸਾਹਿਬ ਜਨਾਬ ਜਨਾਬ ਕੀ ਹਾਲ ਹੈ ਹਾਂ ਠੀਕ ਠਾਕ ਹੋ ਠੀਕ ਠਾਕ ਆਪਣਾ ਕਿਹੜੇ ਲਾਗੇ ਜੋ ਆਏ ਹੋ ਗੁਜਰ ਖਾਨ ਜੋ ਆਏ ਜੀ ਗੁਜਰ ਖਾਨ ਇੱਥੇ ਆਪਣਾ ਹਾਂ ਬਰਾੜਪੁਰ ਜੀ ਬਰਾੜਪੁਰ ਜੀ ਕੀ ਬਾਤ ਹੈ ਮਾਸ਼ਾਅੱਲਾ ਅਜੇ ਭਾਈ ਹੋਰਾਂ ਨਾਲ ਮੁਲਾਕਾਤ ਹੋ ਗਈ ਹੈ ਜਨਾਬ ਦੋਸਤ ਹੋ ਠੀਕ ਠਾਕ ਹੈ ਅਲਹਮਦੁਲਿਲਾ ਕਿਵੇਂ ਲੱਗਾ ਇੱਥੇ ਬਹੁਤ ਚੰਗਾ ਲੱਗਾ ਜੀ ਇੱਥੇ ਅੱਛਾ ਮਾਹੌਲ ਹੈ ਅੱਛਾ ਮਾਹੌਲ ਹੈ ਕੀ ਬਾਤ ਹੈ ਬਹੁਤ ਸ਼ੁਕਰੀਆ ਜਨਾਬ ਚਿਕਨ ਟਿੱਕਾ ਲੈਮ ਚੌਪ ਦੇਸੀ ਬੋਟੀਆਂ ਫਰੈਸ਼ ਬਾਰਬੀਕਿਊ ਆਲ ਦਾ ਵੇ ਫਰਮ ਪਾਕਿਸਤਾਨ ਇਹ ਦੇਸੀ ਕੁੱਕਰਾਂ ਦੀਆਂ ਦੇਸੀ ਬੋਟੀਆਂ ਆ ਗਈਆਂ ਨੇ ਕਾਲੇ ਬੱਕਰੇ ਦੀਆਂ ਕਾਲੀਆਂ ਚਾਂਪਾਂ ਇਹ ਭਾਈ ਜਾਨ ਕਿਹੜਾ ਦੇਸੀ ਕੁੱਕੜ ਹੈ ਆਪਣਾ ਇਹ ਪਾਕਿਸਤਾਨੀ ਦੇਸੀ ਕੁੱਕੜ ਬਾਪੇ ਆਲ ਦਾ ਵੇ ਫਰਮ ਪਾਕਿਸਤਾਨ ਅੱਛਾ ਸਪੈਸ਼ਲ ਕਾਰਗੋ ਕਰਾਇਆ ਪਾਪਾ ਡਿਪੋਰਟ ਕਰਾਇਆ ਸੀ ਪਾਕਿਸਤਾਨ ਦੀ ਉੱਥੇ ਨਹੀਂ ਸਾ ਕੱਲਾ ਹੁਣ ਆਇਆ ਇਹ ਉੱਥੇ ਜਾਈ ਮਿੱਟ ਸੀ ਅੱਛਾ ਸਾਰੇ ਕੋਲ ਅੱਛੀ ਸੀ ਆ ਕੇ ਮਿੱਟੀ ਨਾ ਓਏ ਹੋਏ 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 ਇਹ ਤਾਂ ਫਿਰ ਕਸਟਮਰ ਨੇ ਪੇਟੇ ਜਾ ਸੀ ਇਹਨਾਂ ਖਾਦਾ ਤਾਂ ਕੀ ਖਾਦਾ ਐਵੇਂ ਇਸ ਐਵੇਂ ਤਾਂ ਨਾ ਆਹਨੇ ਅੱਛਾ ਜੀ ਇਹ ਨਾ ਖਾਦਾ ਕੁਝ ਵੀ ਨਹੀਂ ਖਾਦਾ ਇਹ ਖਾਲੀ ਗੱਲਾਂ ਨੇ ਭਾਈ ਜਾਣ ਜਾਂ ਵਾਕਈ ਦੇਸੀ ਕੁੱਕੜ ਹੈ ਪਾਪੇ ਇਹ ਆਪਣਾ ਬੈਠੇ ਵੇ ਨੇ ਬੰਦੇ ਐਸਾ ਐ ਖਲਤੇ ਵੇ ਜਾ ਕੇ ਪੁੱਛੋ ਅੱਛਾ ਹਕੀਕਤ ਹੈ ਦੇਸੀ ਕੁੱਕੜਾ ਜਾਂ ਕਾਲਾ ਕੁੱਕੜਾ ਚਿੱਟਾ ਕੁੱਕੜਾ ਚਲੋ ਜੀ ਪਤਾ ਕਰ ਲੈਂਦੇ ਆ ਭਾਈ ਹੋਰ ਕਹਿੰਦੇ ਜੀ ਬੰਦੇ ਆਵਾਮ ਬੈਠੀ ਹੈ ਖਾ ਰਹੀ ਹੈ ਦੇਸੀ ਅਸਲਾਮ ਅਲੈਕਮ ਜੀ ਬਿਸਮਿਲਾ ਬਿਸਮਿਲਾ ਮੁਕਿਆ ਲਿਓ ਸਰਕਾਰ ਕੁੱਕੜ ਆਈ ਗਿਆ ਨਾਲ ਕਲੇਜੇ ਆਈ ਗਏ ਇਹ ਕਾਲੇ ਬੱਕਰੇ ਨੇ ਮੇ ਦੇਸੂ ਹੈ ਬੱਕਰੇ ਨੇ ਓਏ ਹੋਏ ਹੋਏ ਦੇਸੀ ਜੱਟ ਕੀ ਹਾਲ ਆ ਤੁਸਾਂ ਨਾਲ ਅਲਹਮਦੁਲਿਲਾ ਠੀਕ ਹੋ ਤੁਸੀਂ ਨੇ ਵੀਡੀਓ ਤੱਕੜੇ ਰਹਿਣੇ ਆ YouTube ਉੱਪਰ ਪਰ ਉਹ ਕੀ ਲਾਈਕ ਵੀ ਕਰ ਰਹੇ ਆ ਸਬਸਕ੍ਰਾਈਬ ਵੀ ਕਰ ਰਹੇ ਆ ਤੁਸਾਂ ਨੇ ਪਿਆਰ ਮੁਹੱਬਤ ਹੈ ਜਨਾਬ ਦੇਸੀ ਜੱਟ ਜੀ ਦਾ ਕਿਹੜੇ ਬਾਗ ਨਹੀਂ ਮੁੱਲੀ ਹੈ ਨੌਕਰ ਭਰਾ ਤੁਹਾਨੂੰ ਨੌਕਰ ਭਰਾ ਨੇ ਨੌਕਰ ਤੇ ਨਾਮ ਦੱਸੋ ਜਨਾਬ ਆਪਣਾ ਜੀ ਅਰਸਲਾਨ ਚੱਠਾ ਤਾਂ ਮਾੜਾ YouTube ਚੈਨਲ ਵੀ ਆ ਅਰਸਲਾਨ ਚੱਠਾ ਮੈਂ ਵੀ ਸੈਪਰ ਹੋ ਗਈ ਤੱਕੀ ਤੱਕੀ ਸਟਾਰਟ ਕੀਤਾ ਤਾਂ ਅਲਹਮਦੁਲਿਲਾ ਸਾਡੇ ਭਾਈ ਉਹਨਾਂ ਨੂੰ ਵੀ ਫਾਲੋ ਮਸਟ ਕਰੋ ਜਨਾਬ ਇਹ ਜ਼ਿੰਦਾਬਾਦ ਹੈ ਕੀ ਬਾਤ ਸਬਸਕ੍ਰਾਈਬ ਕਰੋ ਤਾਂ ਪ੍ਰਭੂ ਮਾੜੇ ਕੀ ਸਬਸਕ੍ਰਾਈਬ ਕਰੋ ਅੰਗੂਠਾ ਤੁਨ ਕੇ ਰੱਖੋ ਜਨਾਬ ਕੀ ਨਾਮ ਆਪਣਾ ਅਸਨੈਨ ਅਸਨੈਨ ਕਿਹੜੇ ਲਾਗੇ ਜੋ ਆਏ ਹੋ ਅਸਾਂ ਕਸ਼ਮੀਰ ਨੇ ਆ ਕਸ਼ਮੀਰ ਇੱਥੇ ਇੱਥੇ ਬ੍ਰੈਡਫੋਰਡ ਨੇ ਬ੍ਰੈਡਫੋਰਡ ਜਨਾਬ ਕੀ ਨਾਮ ਨਾ ਹੈ ਇੱਥੇ ਹੀ ਹੋਣੇ ਆ ਅੱਛਾ ਬ੍ਰੈਡਫੋਰਡ ਕਦੇ ਖੋਲ ਆਉਂਦੇ ਆ ਇਹ ਦੱਸੋ ਫਿਰ ਮੁਰਗਾ ਖਾਦੇ ਪਾਕਿਸਤਾਨ ਨਹੀਂ ਯਾਦ ਆਈ ਯਾਦ ਆ ਗਈ ਮੈਂ ਆਣਾ ਕਿ ਤਾਜ਼ਾ ਹੋ ਗਈ ਯਾਦ ਤਾਜ਼ਾ ਹੋ ਗਈ ਭਾਈ ਜਾਨ ਫਟਾਫਟ ਖਾਓ ਇਹਨਾਂ ਮੈਂ ਮੁਰਗਾ ਨਸ ਜਾਏ ਤੂੰ ਨਾ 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 ਨਸਣ ਦੇਣੇ ਭਾਈ ਜੀ ਚਾਰ ਬੰਦੇ ਨੇ ਘੇਰਾ ਪਿਆ ਸੀ ਅੱਛਾ ਘੇਰਾ ਪੱਕਾ ਪਾ ਕੇ ਰੱਖਿਆ ਘੇਰਾ ਪੂਰਾ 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 ਕੀ ਆਖਿਆ ਹੁਣ ਆਉਣੇ ਪਰ ਹੁਣ ਆਇਆ ਹੁਣ ਇੰਗਲੈਂਡ ਸਾਨੂੰ ਮਿਲਿਆ ਤੇ ਫਿਰ ਇਹਨੂੰ ਅਸੀਂ ਨਸਣ ਨਾ ਦੇਵਾਂਗੇ ਹਾਂ ਜੀ ਨਾ ਦੇਸੀ ਜੱਟ ਸਾਹਿਬ ਅਸਾਂ ਇਹ ਮੁਰਗੇ ਕੀ ਛੋੜਨੇ ਹੀ ਨਾ ਇਹ ਕਾਲਾ ਇਹ ਇਹ ਬੋਟੀ ਤਾਂ ਕਿਵੇਂ ਕਾਲੀ ਗਈਆਂ ਜਾਂ ਇਹ ਕਾਲੇ ਬੱਕਰੇ ਨਹੀਂ ਆਏ ਅੱਛਾ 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 ਹਾਂ ਜੀ ਆ ਬਾਤ ਹੈ ਇਹ ਬੱਕਰਾ ਕਾਲਾ ਸਾ ਇਹ ਤਾਂ ਮੇਰੇ ਬੋਟੀ ਥੋੜੀ ਜੀ ਰੰਗ ਦੇ ਵਿੱਚ ਭਾਈ ਉਹਨਾਂ ਨਾਲ ਅਸਾਂ ਵੀ ਖਾਣਾ ਇੰਜੋਏ ਕੀਤਾ ਅਲਹਮਦੁਲਿਲਾ ਖਾਣਾ ਸੀ ਓਏ ਹੋਏ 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 ਦੋਸਤਾ ਦੇਸੀ ਮੁਰਗਾ ਮੋਟੀਆਂ ਮੋਟੀਆਂ ਬੋਟੀਆਂ ਉਹ ਤੋਂ ਬਾਅਦ ਯਾਰ ਦੇਸੀ ਮੁਰਗੇ ਵੀ ਕਮਜ਼ੋਰ ਬੋਟੀਆਂ ਹੋਣੀਆਂ ਤੇ ਭਾਈ ਰਾੜੀ ਹੜੀਆਂ ਮੋਟੀਆਂ ਬੋਟੀਆਂ ਪਾਈਆਂ ਪਾਣੀ ਸ਼ਾਣੀ ਜ਼ਿਆਦਾ ਪਿਆਲਨੇ ਉਸ ਇਹ ਗੱਲ ਹੋਈ ਸਕਦੀ ਭਾਈ ਜੀ ਕੋਈ ਪਾਣੀ ਲਾਈ ਨਾ ਗੱਲੇ ਜੋ ਢਾਲੀ ਛੋੜਿਆ ਤੇ ਪਰ ਮਾਸ਼ਾਅੱਲਾ ਵੈਰੀ ਨਾਈਸ ਦੇਸੀ ਭਾਈ ਤੁਸੀਂ ਕਿਵੇਂ ਲਗਾ ਬਹੁਤ ਜ਼ਬਰਦਸਤ ਇੰਜੋਏ ਕੀਤਾ ਪਿਆਰ ਮੁਹੱਬਤ ਨਾਲ ਦੇਸੀ ਭਰਾ ਹੁਣ ਖਾਣਾ ਨਾਲ ਹੈ ਤੇ ਖਾਦੇ ਬਗੈਰ ਨਹੀਂ ਹੈ ਜੀ ਅਲਹਮਦੁਲਿਲਾ ਜੀ ਅਲਹਮਦੁਲਿਲਾ ਦੇਸੀ ਭਾਈ ਤੁਸੀਂ ਤਾਂ ਭਰਾ ਹੋ ਸਾਡੇ ਬੜੇ ਭਰਾ ਹੋ ਤੇ ਸਰਕਾਰ ਮੇਰੀ ਭਾਈ ਨੇ ਚੈਨਲ ਕੀ ਜ਼ਰੂਰ ਲਾਈਕ ਸਬਸਕ੍ਰਾਈਬ ਕਰੋ ਜੇ ਅਗਰ ਯੂਕੇ ਨਹੀਂ ਤੁਸੀਂ ਵੀਡੀਓ ਤੱਕਣਾ ਚਾਹੁੰਦੇ ਹੋ ਯੂਕੇ ਫ੍ਰੀ ਚ ਕੋਣ ਦੱਸ
थैंक यू जनाब तुम प्यार मोहब्बत ना बहुत शुक्रिया बहुत शुक्रिया नाल बोटियां चल रही हैं सारा ऑर्डर टपटप संतोषी दा आखरी स्टॉल बार बार मतलब भाई और नहीं ताजा ताजा समोसे ते कबाब ते चिकन वाले पकोड़े ते काम बड़ा बिजी है इना दा देख लो असा उधर बनाणे आ इधरू चले जाणे सा को पूरी नहीं पैणी पे लाने कर मैं इदा तको आडी डी लंबी है क्या बात है जनाब ए पकोड़ा ना नासी होणे थोड़ी देरी बाद पाकिस्तानी पाकिस्तानी याद आ रहा सी स्कूला टाइम खाने ओ पकोड़ा ना ना ते देखो माशाल्लाह नाल भाई यार वधिया जे पकोड़े बना रहे ना जी क्या बात है ते दो दो कढ़ाइयां है जी एक साइड ते मैजिक मसाला है ए मैजिक मसाला पकोड़ियां में जिल्ला जाना ना लोग दोबारा हसने बिल्कुल चढ़ाई हो जाने को मैजिक मसाले ने ओ नाले एक प्यार मोहब्बत दा चीज बनी होवे ते स्वाद वधिया होना है जी ए गल है सारी सारी गल प्यार मोहब्बत दी है मिंट सॉस लाला बहुत बिल्कुल है ते देख लो माशाल्लाह नालो नाल पकोड़े लग रहे ने ते नालो नाल ही देख रहे ने जी माशाल्लाह जी नाना नु मसाला किवें लग रहा है जी जिवें पाकिस्तान मसाला लगदा ना आए हाय सुबह कहंदे स्कूल जाईदा सी फिर ब्रेक दे टाइम फिर नान खाईदे हुंदे सी क्या बात है नाल चटनी नाल ते ओही भाई होरां यूके दे अंदर ही काम लाया ते नाल वधिया जी चाह है जी क्या बात है इसकी देसी टी देसी जी आए हाय दुध पत्ती पाकिस्तानी दुध पत्ती पाकिस्तानी दुध पत्ती दा इंतजाम भाई होरां पक्का पक्का कीता है एवें नहीं कीता ते मैं तुदे दुकान पूरे काम कीते होए अच्छा जी हां काम पूरे कीते ए देखो पाकिस्तानी टी मंगाई होई इत्थे नहीं पाकिस्तानी स्वाद ते पाकिस्तानी होना ही है फिर किन्ने सोहने पकौड़े लग रहे ने क्या बात है जी गरमा गरम है जी नो ऑयल दे ऑल ड्राई आफ्टर few seconds it got dry all dry onion bhaji मैं तो भाई जी कैसी भाई जी नहीं खाने भाई कहते जी तुम वेखे ने खाओगे तो पता लगेगा ना भाई कहते गर्मा गर्म मैं जी नाश्ता किया छोड़ो जी देसी पकौड़े मिलते हो बंदा नाश्ता नुश्ता भुल जाता है मैं चलो जी हम टेस्ट कर ही लें माशाल्लाह लग भी बड़े सोहने सोहने गर्मा गर्म है कि मेरा मूंह ही सड़ जाए अज पकौड़े के चक्कर चटनी माशाल्लाह बड़ी सोहनी जी लग रही है बिस्मिल्लाह आया है यकीन करो स्वाद आ गया पकौड़े खा के जरा भाई ने मसाले का टच पाया ना उत्ते लाजवाब है नी मैजिक मसाला ला भाई कहते मैजिक मसाला तैयार हो गया आया है इसके क्या ना पिज्जा पकौड़ा नान पकौड़े समोसे खवाए छुट्टी सी कमे पर चार दिन कम होना चार दिन छुट्टी होनी आज वाई फाई चल जुले मैं काटे पता शराब कुछ मारे मौसम चंगा हो ना लेकिन आज मैं चलो फ्रेश हो जा सारे अपने बंदे इतना मुलाकात हो जाएफियर अच्छा अपने भैन भरा फिर बड़ा अच्छा हो आया तुम्हारी मुलाकात भी होगी खान पीन सौदा चल रहा कपड़ा भी खा दी है ना फिर कहना कपड़े तो विखाए कोई नहीं देखो ना माशाल्लाह किन्ने सोहने सोहने कपड़े लगे ने रंग बिरंगे है जी सलाम अलैकुम जी क्या हाल है जी ठीक ठाक आप ठीक हो जी ठीक ठाक अपना क्या नाम जी अरमान अरमान तो अपने कोल केड़े केड़े कपड़े ने लिनन है मरीना वे अच्छा ते रंग परंगे ते अपना केड़ी कीमत तू स्टार्ट होने जनाब 10 पाउंड टू 20 पाउंड तक 10 पाउंड तू लेके कपड़ा चेक करो जनाब ये लो देखो ये 12 पाउंड का सूट है अच्छा 12 पाउंड का सूट है ये वाला ये मरीना अच्छा कर देता अच्छा अच्छा
ਸਾਹਮਣੇ ਕਿੰਨੇ ਥਾਣ ਦੇ ਥਾਣ ਲੱਗੇ ਨੇ ਅੱਛਾ ਅੱਛਾ ਮਾਸ਼ਾਅੱਲਾ ਮਾਸ਼ਾਅੱਲਾ ਵੇਖ ਲਓ ਜੀ ਰੰਗ ਬਰੰਗੇ ਕੱਪੜੇ ਦੀ ਥੋੜ ਨਹੀਂ ਹੋਏਗੀ ਇੱਥੇ ਨੋ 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 ਇਧਰ ਇਹ ਵੀ ਦਿਖਾ ਦੋ ਇਹ ਦੇਖੋ ਜੀ ਕਿੰਨੇ ਸੋਹਣੇ ਸੋਹਣੇ ਡਿਸਪਲੇ ਤੇ ਲੱਗੇ ਨੇ ਤੇ ਭਾਈ ਹੋਰ ਹਮੇਸ਼ਾ ਇੱਥੇ ਹੀ ਹੋਣਗੇ ਕੈਨਨ ਮਿਲ ਦੇ ਅੰਦਰ ਜਦੋਂ ਵੀ ਆਓ ਤੇ ਰਾਬਤਾ ਲਾਜ਼ਮੀ ਕਰੋ ਕੁਆਲਟੀ ਵਾਲੇ ਸੂਟ ਲੈ ਕੇ ਜਾਓ ਹੈ ਜੀ ਇਨਸ਼ਾਅੱਲਾ ਆਵਾਮ ਦੀ ਸੇਵਾ ਕਰਨ ਵਾਸਤੇ ਖੜੇ ਨੇ ਅੱਜ ਠੰਡ ਤਾਂ ਨਹੀਂ ਵੈਸੇ ਨਾ ਨਾ ਇਤਨੀ ਠੰਡਕ ਨਹੀਂ ਜਿਤਨੀ ਹੈ ਸੀ ਲੇਕਿਨ ਠੀਕ ਹੈ ਇਤਨੇ ਕੱਪੜੇ ਲਾਉਣ ਤੋਂ ਬਾਅਦ ਵੀ ਠੰਡ ਲੱਗੇ ਤੇ ਫਿਰ ਫਾਇਦਾ ਤੇ ਕੋਈ ਨਹੀਂ ਇਹਨਾਂ ਦਾ ਹਾਂਜੀ ਕੀ ਖਿਆਲ ਹੈ ਜੀ ਤੇ ਮਾਸ਼ਾਅੱਲਾ ਸਟਾਲ ਤੁਹਾਨੂੰ ਪਤਾ ਰੰਗ ਬਰੰਗੇ ਹੀ ਲੱਗਾ ਇੱਥੇ ਥੈਂਕ ਯੂ ਸੋ ਮਚ ਨਾ ਬਹੁਤ ਸ਼ੁਕਰੀਆ ਤੁਹਾਡੀ ਸਰਵਿਸ ਦਾ ਤੇ ਮਾਸ਼ਾਅੱਲਾ ਭਾਈ ਹੋਰ ਕਿਉਂ ਇੱਥੇ ਅਸਲਾਮ ਅਲੈਕਮ ਜੀ ਅਸਲਾਮ ਅਲੈਕਮ ਜੀ ਭਾਈ ਜਾਨ ਤੁਹਾਨੂੰ ਡਰ ਲੱਗਦਾ ਕੋਈ ਠੰਡ ਲੱਗ ਰਹੀ ਹੈ ਸਾਈਡ ਤੇ ਨਹੀਂ ਕੋਈ ਨਹੀਂ ਆਪਣੀ ਮਾਰਕੀਟ ਲਾਣੀ ਸੀ ਠੰਡ ਕਾਤੀ ਆ ਇਹ ਵੀ ਆਪਣੇ ਕੋਲ ਕਿਹੜੀ ਆਈਟਮ ਨੇ ਤੁਹਾਡੇ ਕੋਲ ਸਾਰੇ ਆਈਟਮ ਹੈ ਬ੍ਰਦਰ ਮੇਰੇ ਕੋਲ 3 ਪੀਸ 4 ਪੀਸ ਸੂਟ 3 ਪੀਸ 4 ਪੀਸ ਆ ਵੇਖੋ ਨਾ ਇੱਧਰ ਵੀ ਮਾਸ਼ਾਅੱਲਾ ਕਿੰਨੇ ਸੋਹਣੇ ਸੋਹਣੇ ਸੂਟ ਲੱਗੇ ਨੇ ਹਰ ਇੱਕ ਚੀਜ਼ ਤੁਹਾਨੂੰ ਪਤਾ ਇੱਥੇ ਨਾਈਸ ਤੋਂ ਨਾਈਸ ਤੇ ਸਭ ਤੋਂ ਜ਼ਿਆਦਾ ਅੱਛੀ ਚੀਜ਼ ਤੇ ਭਾਈ ਹੋਰ ਵੇਚਣ ਵਾਲੇ ਵੀ ਨਾਈਸ ਨੇ ਜੀ ਬਿਲਕੁਲ ਕੋਸ਼ਿਸ਼ ਕਰੀ ਨਾ ਜਾਇਜ਼ ਪ੍ਰਾਈਸ ਬਿਲਕੁਲ ਮਹਿੰਗਾਈ ਦੇ ਦੌਰ 'ਚ ਸਸਤੀਆਂ ਚੀਜ਼ਾਂ ਦੇ ਰਹੇ ਨੇ ਜੀ ਕੁਆਲਿਟੀ ਵੀ ਵਧੀਆ ਕਹਿੰਦਾ ਮੇਲਾ ਗੇੜਾ ਲਾ ਰਿਹਾ ਸੀ ਫਿਰ ਯਕੀਨ ਕਰੋ ਆਪਣੇ ਚਾਹਣ ਵਾਲੇ ਕਿੱਥੋਂ ਨਾ ਕਿਸੋਂ ਆ ਕੇ ਇੱਥੇ ਮੁਲਾਕਾਤ ਹੋ ਹੀ ਜਾਂਦੀ ਹੈ ਅਸਲਾਮ ਅਲੈਕਮ ਜੀ ਵੈਲਕਮ ਸਲਾਮ ਜੀ ਕੀ ਹਾਲ ਹੈ ਜੀ ਅਲਹਮਦੁਲਿਲਾ ਕੀ ਨਾਮ ਆਪਣਾ ਜਨਾਬ ਮੁਹੰਮਦ ਜਾਵੇਦ ਜੀ ਮੁਹੰਮਦ ਜਾਵੇਦ ਆਪਣਾ ਦੱਸੋ ਕਿਹੜੇ ਇਲਾਕੇ 'ਚ ਆਏ ਹੋ ਇਹ ਸਕਾਟਲੈਂਡ ਗਲਾਸਕੋ ਤੋਂ ਜੀ ਸਕਾਟਲੈਂਡ ਗਲਾਸਕੋ ਤੋਂ ਮਾਸ਼ਾ ਮੇਰੇ ਭਾਈ ਸੇ ਮੇਰੇ ਦੋਸਤ ਅਸਲਾਮ ਅਲੈਕਮ ਜੀ ਵੈਲਕਮ ਸਲਾਮ ਜੀ ਮੁਲਾਕਾਤ ਕਰਨਾ ਸਾ ਅੱਛਾ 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 ਅੱਜ ਫਿਰ ਕਹਿੰਦਾ ਆਜ਼ਾਦ ਕਸ਼ਮੀਰ ਆਏ ਹਾਏ ਆਪਣਾ ਇਲਾਕਾ ਆ ਆਪਣਾ ਇਲਾਕਾ ਤੇ ਸਰਕਾਰ ਕਿਹਦਾ ਲੱਗਾ ਇੱਥੇ ਆ ਕੇ ਬੜਾ ਅੱਛਾ ਮਾਹੌਲ ਹੈ ਜੀ ਇੱਥੇ ਤਾਂ ਬੜੀਆਂ ਹਰ ਚੀਜ਼ ਲੱਭਦੀ ਹੈ ਸਸਤੀ ਮਿਲਦੀ ਹੈ ਸਾਡੇ ਤਾਂ ਇੱਥੇ ਬੜੀ ਹੈ ਨਾ ਇਸ ਕਾਲੋ ਅੱਛਾ ਉੱਥੇ ਮਾਹੌਲ ਨਹੀਂ ਹੈ ਜਾਂ ਇੱਥੇ ਜੀ ਉੱਥੇ 6 ਪਾਉਂਦੀ ਹੈ ਓਏ ਹੋਏ ਹੋਏ ਆਪਣਾ ਆਪਣਾ ਮਾਹੌਲ ਆਪਣੇ ਬੰਦੇ ਨਾਲੇ ਇਸ ਮਾਰਕੀਟ ਦਾ ਇਹ ਫਾਇਦਾ ਨਾ ਬਾਹਰ ਆਓ ਨਾ ਪਤਾ ਲੱਗਦਾ ਯੂਕੇ ਦੇ ਅੰਦਰ ਆਓ ਤਾਂ ਪਤਾ ਲੱਗਦਾ ਪਾਕਿਸਤਾਨ ਆ ਗਿਆ ਆਪਣੀ ਜਦੋਂ ਤਾਜ਼ਾ ਹੋ ਜੀ ਆਪਣੇ ਦੇਸ਼ ਨਹੀਂ ਜਿਆਦਾ ਤਾਜ਼ਾ ਹੋ ਜਾਈਆਂ ਜੀ ਇਹ ਤੇ ਹੈ ਇਹ ਹੈ ਬਹੁਤ ਸਾਰੇ ਬੰਦੇ ਨਾਲ ਮੁਲਾਕਾਤ ਹੋਈਆਂ ਨੇ ਬੜਾ ਮੁੱਛਾ ਨਾ ਦੇਖਣਾ ਅੱਛਾ ਬੜਾ ਮਜ਼ਾ ਆਇਆ ਸੀ ਮੈਂ ਭਾਈ ਨਾਲ ਜਦੋਂ ਸਪੈਸ਼ਲ ਦੇਖਾਂਗਾ ਉਹ ਚੀਜ਼ ਸ਼ੋਅ ਕਰਾ ਰਹੇ ਸੀ ਚੀਜ਼ਾਂ ਦੇਖ ਲਓ ਜੀ ਤੁਹਾਡੀ ਪਿਆਰ ਮੁਹੱਬਤ ਹੈ ਤੁਸੀਂ ਦਿਲੋਂ ਸੋਚਿਆ ਤੇ ਦੇਸੀ ਭਰਾ ਤੁਹਾਨੂੰ ਮਿਲ ਗਏ ਦੇਸੀ ਭਰਾ ਮਿਲ ਗਿਆ ਤੁਸੀਂ ਆਪਣੀ ਫੈਮਿਲੀ ਨਾਲ ਆ ਰਹੇ ਸੋ ਹਾਂਜੀ ਬਿਲਕੁਲ ਤਾਂ ਉਹਨੂੰ ਕੋਈ ਕੋਈ ਸੇਵਾ ਸੁਣੋ ਪੈ ਰਹੀ ਸੀ ਹਾਂਜੀ ਆਓ ਕੋਈ ਤੁਹਾਨੂੰ ਖਾਣਾ ਛਣਾ ਖਵਾਈਏ ਮਜ਼ਾਕ ਚਲਾਵਾ ਬਲੂਸ ਪਿਆਰ ਹੈ ਥੈਂਕ ਯੂ ਵੈਰੀ ਮੱਚ ਨਹੀਂ ਜੀ ਤੁਹਾਡੀ ਪਿਆਰ ਮੁਹੱਬਤ ਹੈ ਤੁਸੀਂ ਇਸ ਕਾਬਲ ਸਮਝਿਆ ਤੁਸੀਂ ਦੇਸੀ ਭਰਾ ਨੂੰ ਮੁਲਾਕਾਤ ਕੀਤੀ ਹੈ ਬੜੀ ਖੁਸ਼ੀ ਹੋਈ ਹੈ ਮੈਨੂੰ ਜ਼ਿਆਦਾ ਹੋਈ ਹੈ ਬਲਕਿ ਤੁਸੀਂ ਸਾਨੂੰ ਵੇਖਦੇ ਹੋ ਨਾ ਤੇ ਬਹੁਤ ਵਧੀਆ ਲੱਗਦਾ ਬਿਲਕੁਲ ਜੀ ਜ਼ਿਆਦਾ ਕਲਾ ਜੀ ਸਪੈਸ਼ਲ ਤੇ ਇਨਸ਼ਾਅੱਲਾ ਫਿਰ ਮੁਲਾਕਾਤ ਵੇਖ ਲਓ ਜੀ ਮੈਂ ਅੱਜ ਆਇਆ ਖਾਣ ਪੀਣ ਵਾਲਾ ਪ੍ਰੋਗਰਾਮ ਹੈ ਫਿਰ ਤੁਹਾਨੂੰ ਮਠਿਆਈਆਂ ਵਿਖਾਣੀਆਂ ਬਣਦੀਆਂ ਨੇ ਵੇਖ ਲਓ ਕਿੰਨੀਆਂ ਸੋਹਣੀਆਂ ਸੋਹਣੀਆਂ ਮਠਿਆਈਆਂ ਤੇ ਸਦੀਆਂ ਪਹਿਲੇ ਤੁਹਾਨੂੰ ਪਤਾ ਸੀ ਸ਼ਾਨਦਾਰ ਵਾਲਿਆਂ ਕੋਲ ਆਇਆ ਸੀ ਅੱਜ ਵੀ ਉੱਥੇ ਹੀ ਖਲੋਤੇ ਨੇ ਅਸਲਾਮ ਅਲੈਕਮ ਭਾਈ ਜਾਨ ਜੀ ਵਾਲੇਕਮ ਸਲਾਮ ਜੀ ਕੀ ਹਾਲ ਹੈ ਜੀ ਬਸ ਅੱਲਾ ਨੇ 10 ਸਾਲ ਪਹਿਲੇ ਜਿੱਥੇ ਛੋੜਿਆ ਸੀ ਅੱਜ ਵੀ ਉੱਥੇ ਹੀ ਖਲੋਤੇ ਹੋ ਬਸ ਉੱਥੇ ਹੀ ਹਾਂ ਜੀ ਆਵਾਮ ਦੀ ਸੇਵਾ ਕਰ ਰਹੇ ਹੋ ਜੀ ਬਿਲਕੁਲ ਤਾਜ਼ੀ ਤਾਜ਼ੀ ਮਠਾਈ ਆਏ ਹਾਏ ਹੈ ਗਜਰੇਲਾ ਵੇਖ ਕੇ ਪਾਕਿਸਤਾਨ ਦੀ ਯਾਦ ਤਾਜ਼ਾ ਹੁੰਦੀ ਸਵਾਦ ਵੀ ਹੋਈ ਹੈ ਜੀ ਬਿਲਕੁਲ ਸਵਾਦ ਹੋਈ ਹੈ ਅੱਛਾ ਚੈੱਕ ਕਰਾਉਣਾ ਨੇ ਭਾਈਓ ਨੂੰ ਪੰਜੀਰੀ ਚੈੱਕ ਕਰਾਉਣੀ ਆ ਆ ਭਾਈ ਹੋਰਾਂ ਜੀ ਭਾਈ ਹੋਰ ਵੀ ਆ ਗਏ ਨੇ ਅਸਲਾਮ ਅਲੈਕਮ ਭਾਈ ਜਾਨ ਵਾਲੇਕਮ ਸਲਾਮ ਭਾਈ ਜਾਨ ਕੀ ਹਾਲ ਹੈ ਅਲਹਮਦੁਲਿਲਾ ਠੀਕ ਠਾਕ ਹੋ ਸ਼ੁਕਰ ਲਾਦਾ ਤੇ ਆਪਣਾ ਨਾਮ ਕੀ ਜਨਾਬ ਮੇਰਾ ਨਾਮ ਹੈ ਅਦੀਲ ਅਦੀਲ ਆਪਣਾ ਕਿਹੜੇ ਇਲਾਕੇ ਚ ਆਏ ਹੋ ਮੈਂ ਆਜ਼ਾਦ ਕਸ਼ਮੀਰ ਬਿੰਬਰ ਬਰਨਾਲਾ ਏਰੀਆ ਮੇਰਾ ਕੋਟ ਜਾਮਾ ਤੇ ਇਥੋਂ ਕਿਹੜਾ ਇਲਾਕਾ ਹੈ ਇੱਥੇ ਮੈਂ ਵੈਸੇ ਤੇ ਕਵਿੰਟਰੀ ਹੋਣਾ ਆ ਤੇ ਬ੍ਰੈਡਫੋਰਡ ਮੈਂ ਸਪੈਸ਼ਲੀ ਕੈਨਨ ਮਿਲ ਵਾਸਤੇ ਆਉਣਾ ਹਾਂ ਓਏ ਹਾਏ ਹਾਏ ਕੀ ਬਾਤ ਕੈਨਨ ਮਿਲ ਕੈਸੀ ਚੀਜ਼ ਹੈ ਲੋਕ ਬੜੇ ਦੂਰ ਦੂਰ ਤੋਂ ਆਉਂਦੇ ਨੇ ਤੇ ਤੁਹਾਡਾ ਕੀ ਖਿਆਲ ਹੈ ਜਦੋਂ ਤੁਸੀਂ ਕੈਨਨ ਮਿਲ ਆਏ ਕਿਹਦਾ ਲੱਗਾ ਇੱਥੇ ਕੈਨਨ ਮਿਲ ਜਨਾਬ ਬਿਲਕੁਲ ਪਾਕਿਸਤਾਨੀ ਮਾਹੌਲ ਲੱਗਾ ਪਾਕਿਸਤਾਨੀ ਕਲਚਰ ਮਿਲਿਆ ਪਾਕਿਸਤਾਨੀ ਲੋਕ ਮਿਲੇ ਇੱਕ ਅਪਨਾਹੀਅਤ ਮਿਲੀ ਇੱਕ ਚਾਹਤ ਮਿਲੀ ਔਰ ਇਹ ਸਾਰਾ ਕੁਝ ਸਿਰਫ ਤੁਹਾਡੇ ਚੈਨਲ ਦੀ ਮੈਂ ਦੇਖ ਕੇ ਨਾ ਅਦੋਂ ਮੈਨੂੰ ਪਤਾ ਚੱਲੇਗਾ ਕੈਨਲ ਮਿਲ ਵਿੱਚ ਇਹ ਕੁਝ ਆਇਆ ਤਾਂ ਮੈਂ ਇਸ ਵਾਸਤੇ ਫਿਰ ਕੈਨਲ ਮਿਲਾਉਣਾ ਸ਼ੁਰੂ ਕੀਤਾ ਲਓ ਜੀ ਔਰ ਕੈਨਲ ਮਿਲ ਆਇਆ ਭਾਈ ਔਰ ਕਹਿੰਦੇ ਜੀ ਇੱਕ ਟੇਸਟ ਕਰੋ ਹਾਂ ਜੀ ਭਾਈ ਜਾਨ ਇਹ ਗਰਮੋ ਗਰਮ ਪੰਜੀਰੀ ਬਣਾਈ ਹੈ ਆਹ ਹੈ ਗਰਮਾ ਗਰਮ ਪੰਜੀਰੀ ਮੇਵੇ ਸ਼ਵੇ ਪਾ ਕੇ ਮਾਵੇ ਸ਼ਵੇ ਪਾ ਕੇ ਜੀ ਕੀ ਬਾਤ ਹੈ ਜਨਾਬ ਟੇਸਟ ਕਰੋ ਸਰ ਲਓ ਸਰਕਾਰ ਗਰਮ ਗਰਮ ਪੰਜੀਰੀ ਖਾਣ ਦਾ ਤੇ ਸਵਾਦ ਆਉਂਦਾ ਜਨਾਬ ਤੇ ਖਾਓ ਤੇ ਦੱਸੋ ਸਾਨੂੰ ਵੀ ਹਾਂ ਜੀ ਕਿਹਦਾ ਲੱਗਾ ਸਰ ਜ਼ਬਰਦਸਤ ਮਜ਼ੇਦਾਰ ਹੈ ਕਿ ਨਹੀਂ ਬਹੁਤ ਮਜ਼ੇਦਾਰ ਹੈ ਔਰ ਬਹੁਤ ਗਰਮ ਵੀ ਹੈ ਤੇ ਤੁਹਾਨੂੰ ਦੱਸਾਂ ਕੈਨਲ ਮਿਲ ਤੇ ਆਏ ਹੋ ਤੇ ਇੱਥੇ ਦੇ ਲੋਕ ਐਸੇ ਲੱਗੇ ਨੇ ਤੁਹਾਨੂੰ ਬਹੁਤ ਅੱਛੇ ਲੋਕ ਨੇ ਜੀ ਪਾਕਿਸਤਾਨੀ ਕਲਚਰ ਹੈ ਸਾਰਾ ਆਪਣਾ ਹਾਂਜੀ ਪਾਕਿਸਤਾਨੀ ਲੋਕ ਨੇ ਔਰ ਜਿਸ ਦਿਨ ਤੁਸੀਂ ਆਉਂਦੇ ਹੋ ਤੁਹਾਨੂੰ ਇਹ ਨਹੀਂ ਪਤਾ ਚੱਲਣਾ ਕਿ ਤੁਸੀਂ ਯੂਕ
ਸ਼ਾਪਿੰਗ ਸੈਂਟਰ ਵਿੱਚ ਆ ਗਏ ਹੋ ਬਿਲਕੁਲ ਤੇ ਯਕੀਨ ਕਰੋ ਆਪਣੀ ਕਮਿਊਨਿਟੀ ਨੇ ਬਹੁਤ ਅੱਛਾ ਕੰਮ ਕਰ ਰਹੀ ਹੈ ਵੇਖ ਲਓ ਪਾਕਿਸਤਾਨੀ ਚੀਜ਼ਾਂ ਸਾਰੀਆਂ ਤੇ ਯੂਕੇ ਦੇ ਅੰਦਰ ਇਹਨਾਂ ਲੈ ਕੇ ਆਉਂਦੀਆਂ ਨੇ ਕਹਿੰਦੇ ਜੀ ਪਾਕਿਸਤਾਨ ਤੋਂ ਚੀਜ਼ਾਂ ਲਿਆਉਣ ਦੀ ਲੋੜ ਕੋਈ ਨਹੀਂ ਅਸੀਂ ਤੁਹਾਨੂੰ ਇੱਥੇ ਹੀ ਮੁਯੱਸਰ ਕਰਾਂਗੇ ਕਿਉਂ ਜੀ ਹੁਣ ਸਭ ਹਰ ਚੀਜ਼ ਇੱਥੇ ਲਭਸੀ ਜੀ ਤੁਸੀਂ ਸ਼ਾਨਦਾਰ ਸਵੀਟ ਦੇ ਕਹਿੰਦੇ ਮਿਲੋ ਜੀ ਆਓ ਤੇ ਚੀਜ਼ਾਂ ਲੈ ਕੇ ਜਾਓ ਤੇ ਯਾਰ ਦੁਕਾਨ ਵਿੱਚ ਆਓ BD7 ਵਿੱਚ ਤੇ ਹਰ ਚੀਜ਼ ਰੰਗ ਰੰਗ ਦੀ ਮਿਲਸੀ ਸਸਤੇ ਕੇਕ ਮਠਾਈ ਹਰ ਚੀਜ਼ ਹਾਏ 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 ਸਵੇਰ ਚਾਹ ਪੀਣੀ ਹੋਵੇ ਤੇ ਨਾਲ ਫਿਰ ਵਧੀਆ ਜਿਹੇ ਰਸ ਕੇਕ ਤੇ ਚਾਹੀਦੇ ਨੇ ਉਹ ਵੀ ਬਿਸਕਟ ਜੀ ਅਸੀਂ ਦੇਸੀ ਬਿਸਕਟ ਬਣਾਉਂਦੇ ਆ ਜੀ ਵਿੱਚ ਦੇਸੀ ਘਿਓ ਪਾ ਕੇ ਤੇ ਤੁਸੀਂ ਆਓ ਤੇ ਜ਼ਰੂਰ ਮੈਂ ਚੈੱਕ ਕਰਾਸਾਂ ਤੇ ਨਾਲ ਇਨਸ਼ਾਅੱਲਾ ਚਾਹ ਵੀ ਪਲਾਸਾਂ ਬਿਲਕੁਲ ਜੀ ਸਾਡਾ ਭਾਈ ਉਹਨੇ ਮਾਸ਼ਾਅੱਲਾ ਇਹਦਾ ਵੀ ਇੱਕ ਬਹੁਤ ਵਧੀਆ ਜਿਹਾ YouTube ਚੈਨਲ ਜਨਾਬ ਕੀ ਨਾਮ ਦਾ UK ਵਿਦ ਅਦੀਲ ਅਸਲਮ UK ਵਿਦ ਅਦੀਲ ਅਸਲਮ ਤੇ ਮਾਸ਼ਾਅੱਲਾ ਭਾਈ ਉਹਨਾਂ ਦੇ ਚੈਨਲ ਵੀ ਫੋਲੋ ਕਰਨਾ ਜਨਾਬ ਇਹ ਵੀ ਬੜੀ ਸੋਹਣੀ ਸੋਹਣੀ UK ਦੀ ਵੀਡੀਓ ਬਣਾਉਂਦੇ ਨੇ ਤੇ ਵੀ UK ਨੂੰ ਐਕਸਪਲੋਰ ਬੜੇ ਅੱਛੇ ਤਰੀਕੇ ਨਾਲ ਕਰਦੇ ਨੇ ਕਿਉਂ ਜੀ ਚੈਨਲ ਕੋ ਲਾਈਕ ਕਰੇ ਸਬਸਕ੍ਰਾਈਬ ਕਰੇ ਸ਼ੇਅਰ ਕਰੇ ਇਨਸ਼ਾਅੱਲਾ ਇੱਕ ਅੱਛਾ ਫੈਮਿਲੀ ਚੈਨਲ ਹੈ ਔਰ ਇਹ ਮੈਨੇ ਜੱਟ ਸਾਹਿਬ ਕੀ ਵੀਡੀਓਜ਼ ਕੋ ਦੇਖ ਕੇ ਹੀ ਮੁਝੇ ਮੋਟੀਵੇਸ਼ਨ ਆਈ ਔਰ ਮੈਂ ਉਸੀ ਚੀਜ਼ ਕੋ ਲੈ ਕੇ ਅੱਗੇ ਚੱਲ ਰਹਾ ਹੂੰ ਔਰ ਇਨਸ਼ਾਅੱਲਾ ਆਪਕੇ ਲਈ ਅੱਛੀ ਵੀਡੀਓਜ਼ ਲੈ ਕੇ ਆਉਂਗਾ ਬਿਲਕੁਲ ਜੀ ਮੇਰੇ ਚੈਨਲ ਕੋ ਲਾਈਕ ਔਰ ਸਬਸਕ੍ਰਾਈਬ ਕਰੇ ਥੈਂਕ ਯੂ ਠੀਕ ਹੈ ਜਨਾਬ ਬਹੁਤ ਸ਼ੁਕਰੀਆ ਤੁਸੀਂ ਟਾਈਮ ਦਿੱਤਾ ਤੇ ਇਨਸ਼ਾਅੱਲਾ ਹੁਣ ਅਸੀਂ ਤੁਹਾਡੇ ਨਾਲ ਤੇ ਗੱਲਬਾਤ ਲਾਉਂਦੇ ਰਹਾਂਗੇ ਇਨਸ਼ਾਅੱਲਾ ਜੱਟ ਸਾਹਿਬ ਬਹੁਤ ਸ਼ੁਕਰੀਆ ਆਪਕੀ ਇਸ ਵੀ ਕਰੋ ਮੈਂ ਚਲੋ ਜੀ ਭਾਇਆ ਜੀ LC ਪੰਜੀਰੀ ਤੇ ਸੂਜੀ ਦੀ ਪੰਜੀਰੀ ਕੱਟੀ ਕੱਟੀ ਖਾਓ ਮੈਂ ਚਲੋ ਜੀ ਕੱਟੀ ਦਿਓ ਸਵਾਦ ਲਾਉਂਦੇ ਹੁੰਦਾ ਹੀ ਕੀ ਹੋ ਜਾਏ ਗੱਲਾਂ ਨੇ ਇਹਨਾਂ ਕਾਫੀ ਕੀਤੀਆਂ ਨੇ ਮੈਂ ਸ਼ਾਇਦ ਸਾਡੇ ਗਿੱਟੇ ਗੋਡਿਆਂ ਦਾ ਵੀ ਦਰਦ ਖਤਮ ਹੋ ਜਾਏ ਬਿਸਮਿਲਲਾ ਮਾਸ਼ਾ ਦਾ ਯਕੀਨ ਕਰੋ ਬੜਾ ਵਧੀਆ ਜਿਹਾ ਸਵਾਦ ਆ ਰਿਹਾ ਬਣਵਾ ਕੇ ਲਿਆਉਂਦੇ ਨੇ ਵਕਤ ਕਰਦੇ ਨੇ UK 'ਚ ਬਣੀ ਬਣਾਈ ਉਹ ਵੀ ਦੇਸੀ ਘਿਓ ਦੇ ਨਾਲ ਇਹਨਾਂ ਕੋਲ ਮਿਲ ਜਾਏ ਤੇ ਪਾਕਿਸਤਾਨ ਨੂੰ ਲਿਆਉਣ ਦੀ ਕੀ ਲੋੜ ਹੈ ਇਹ ਨਹੀਂ ਕਿ ਭਾਈ ਮੈਂ ਇਹਨਾਂ ਦਿੱਤੀ ਹੈ ਤਾਰੀਫ ਕਰ ਰਿਹਾ ਅੱਛੇ ਖਾਣੇ ਦੀ ਤਾਰੀਫ ਹਮੇਸ਼ਾ ਕਰਨੀ ਚਾਹੀਦੀ ਹੈ ਤੇ ਨਾਲ ਵਧੀਆ ਜੇ ਮੇਵੇ ਇੱਕ ਹੋਰ ਬੜਾ ਸੋਹਣਾ ਜਿਹਾ ਸਟੋਲ ਲੱਗਾ ਜੋ ਕਹਿੰਦੇ ਜੀ ਗੋਲ ਗੱਪੇ ਬੜੇ ਪਾਕਿਸਤਾਨ ਵਾਲੇ ਸਟਾਈਲ ਦੇ ਆਇਆ ਆਇਆ ਵੇਖ ਲਓ ਜੀ ਮਾਸ਼ਾਅੱਲਾ ਕਿੰਨੇ ਸੋਹਣੇ ਲੱਗ ਜਾਣੇ ਅਸਲਾਮ ਵਾਲੇਕੁਮ ਸਿਸਟਰ ਵਾਲੇਕੁਮ ਅਸਲਾਮ ਕੀ ਹਾਲ ਹੈ ਸਿਸਟਰ ਠੀਕ ਠਾਕ ਹੋ ਅਲਹਮਦੁਲਿਲਾ ਇਹ ਕੋ ਨਵਾਂ ਨਵਾਂ ਸਟਾਲ ਲਾਇਆ ਜੇ ਨਹੀਂ ਮਾਸ਼ਾਅੱਲਾ ਕਾਫੀ ਦੇਰ ਕਾ ਹੈ ਲੇਕਿਨ ਆਪ ਅਭੀ ਆਏ ਅੱਛਾ ਮੈਂ ਅੱਜ ਵੇਖਿਆ ਜੀ ਹਾਂ ਦੇਸੀ ਖਾਣੇ ਮੈਂ ਕਿਵੇਂ ਮਿਸ ਕਰ ਦਿੱਤੇ ਨੇ ਜੀ ਆਏ ਹਾਏ ਹਾਏ ਤੇ ਮਾਸ਼ਾਅੱਲਾ ਆਪਣੇ ਗੋਲ ਗੱਪੇ 'ਚ ਕਿਹੜੇ ਕਿਹੜੇ ਆਈਟਮ ਜਾਂਦੇ ਨੇ ਚਿਲੀ ਸੌਸ ਜੀ ਜੀ ਚਿਲੀ ਸੌਸ ਹੋਮਮੇਡ ਚਟਨੀ ਅੱਛਾ ਔਰ ਮਾਸ਼ਾਅੱਲਾ ਜੀ ਚਨੇ ਸ਼ਨੇ ਸਾਰਾ ਮਿਕਸ ਬਿਹਤਰੀਨ ਹੁੰਦੇ ਨੇ ਚਲੋ ਠੀਕ ਕਰੋ ਤੁਸੀਂ ਨਹੀਂ ਜੀ ਤੁਸੀਂ ਖਾਓ ਤੇ ਇੰਜੋਏ ਕਰੋ ਹੈ ਆਪ ਜਬ ਵੀ ਖਾਏ ਯਹਾਂ ਪੇ ਆ ਕੇ ਖਾਈਏਗਾ ਔਰ ਯਹਾਂ ਕੇ ਗੋਲ ਗੱਪੇ ਕਹੀਂ ਵੀ ਨਹੀਂ ਮਿਲेंगे ਬਿਫੋਰ ਅਮ ਕਰਾਚੀ ਅੱਛਾ ਮੈਂ ਬਿਲੋਂਗ ਕਰਾਚੀ ਸੇ ਕਰਦੀ ਹਾਂ ਮਾਸ਼ਾਅੱਲਾ ਸਿਸਟਰ ਫਰਮ ਕਰਾਚੀ ਹੈ ਜੀ ਤੇ ਗੋਲ ਗੱਪੇ UK ਦੇ ਅੰਦਰ ਕਰਾਚੀ ਵਾਲੇ ਗੋਲ ਗੱਪੇ ਹੋਣਗੇ 100% ਹੈ ਪਸੰਦ ਨਹੀਂ ਆਏਗਾ ਤਾਂ ਵਾਪਸ ਕਰ ਦੇਣਗੇ ਅੱਛਾ ਪੈਸੇ ਵੀ ਵਾਪਸ ਕਰ ਦੇਣਗੇ ਕੀ ਬਾਤ ਹੈ ਜੀ ਇਹ ਆਪਣਾ ਕਿੰਨੇ ਦਾ ਪੋਰਸ਼ਨ ਹੈ ਆਪਣੇ ਕੋਲ 350 ਕਾ ਹੈ ਉਸਕੇ ਅੰਦਰ 6 ਹੋਤੇ ਹੈ छह होते हैं पैकिंग में हमारे 5 पाउंड के होते हैं अच्छा अच्छा उसमें हम 10 देते हैं गोलगप्पे और पैकिंग सब डिफरेंट होती है साथ में हम लोग गोलगप्पे और दही बल्ले भी करते हैं दही बल्ले भी आने अपने को दही बल्ले भी हैं माशाल्लाह देख रही दही बल्ले का भी सेटअप सिस्टर ने रखा है ये सारे दही बल्ले क्या बात है जी दही बल्ले भी कितने सोने से लग रहे हैं माशाल्लाह कराची के हैं ਲੋ ਜੀ ਕਰਾਚੀ ਦੇ ਖਾਣੇ ਤੁਹਾਨੂੰ ਕੈਨਨ ਮਿਲਦੇ ਅੰਦਰ ਮਿਲਣ ਦਾ ਯਕੀਨ ਕਰੋ ਗੋਲ ਗੱਪੇ ਹਰ ਇੱਕ ਚੀਜ਼ ਇੱਥੇ ਬੜੀ ਸੋਹਣੀ ਸੋਹਣੀ ਮਿਲਦੀ ਹੈ ਤੇ ਬੜੀ ਮਿਹਨਤ ਨਾਲ ਸਿਸਟਰ ਮਾਸ਼ਾਅੱਲਾ ਬਣਾਉਂਦੀਆਂ ਨੇ ਇੱਥੇ ਕੀ ਬਾਤ ਹੈ ਨਾਲ ਥੋੜਾ ਜਿਹਾ ਸੌਸ ਵੀ ਜਾਏਗਾ ਚਿਲੀ ਸੌਸ ਹੈ ਅੱਛਾ ਚਿਲੀ ਸੌਸ ਇਮਲੀ ਸੌਸ ਅੱਛਾ ਇਮਲੀ ਸੌਸ ਔਰ ਇਹ ਹੋਮਮੇਡ ਚਟਨੀ ਮਾਸ਼ਾਅੱਲਾ ਮੈਜਿਕ ਚੀਜ਼ ਤੇ ਇਹੀ ਹੈ ਮੈਜਿਕ ਤਾਂ ਹੀ ਹੋਏਗਾ ਜਲੇ ਇਹ ਮਿਕਸ ਹੋਏਗਾ ਨਾਲ ਮਾਸ਼ਾਅੱਲਾ ਸਿਸਟਰ ਕਹਿੰਦੇ ਜੀ ਹੁਣ ਤੁਸੀਂ ਵੇਖੇ ਤੇ ਆਨੇ ਖਾ ਕੇ ਹੀ ਵਖਾਓ ਨਾ ਤੇ ਤਾਂ ਹੀ ਪਤਾ ਲੱਗੇ ਗੋਲ ਗੱਪੇ ਦਾ ਸਵਾਦ ਹੈ ਕੀ ਹੋ ਜਾ ਮਾਸ਼ਾਅੱਲਾ ਖੁਸ਼ਬੂ ਬੜੀ ਸੋਹਣੀ ਜੀ ਆ ਰਹੀ ਹੈ ਬਿਸਮਿਲਲਾ ਮੂੰਹ ਮੇਰਾ ਛੋਟਾ ਜਿਹਾ ਹੁਣ ਗੋਲ ਗੱਪਾ ਐਡਾ ਵੱਡਾ ਆ ਤੇ ਜਾਏਗਾ ਮੈਂ ਸਿਸਟਰ ਹੋਣਾ ਕਿਹਾ ਸੀ ਮਾਸ਼ਾਅੱਲਾ ਸੋਹਣੇ ਗੋਲ ਗੱਪੇ ਨੇ ਮੈਂ ਤੇ ਚਾਹਾਂਗਾ ਜੀ ਤੁਸੀਂ ਵੀ ਉਹ ਕਹਿਣ ਮੈਂ ਦੇ ਅੰਦਰ ਪਾਕਿਸਤਾਨ ਦੇ ਮਜ਼ੇ ਗੋਲ ਗੱਪੇ ਇੱਥੇ ਤੁਸੀਂ ਖਾਓ ਮਾਸ਼ਾਅੱਲਾ ਜੀ ਅਸੀਂ ਭਾਈ ਹੋਰਾਂ ਕੋਲ ਖਲੋਤੇ ਸੀ ਇੱਕ ਹੋਰ ਵੀ ਬਹੁਤ ਪਿਆਰੇ ਭਾਈ ਮਿਲ ਗਏ ਅਸਲਾਮ ਅਲੈਕਮ ਵਾਲੇਕਮ ਸਲਾਮ ਕੀ ਹਾਲ ਹੈ ਠੀਕ ਠਾਕ ਭਾਈ ਠੀਕ ਠਾਕ ਠੀਕ ਠਾਕ ਹੋ ਕਿੱਧਰ ਆ ਜੇ ਆ ਕਹਿੰਦੇ ਮਿਲੇ ਬਸ ਥੋੜੀ ਜੀ ਸ਼ਾਪਿੰਗ ਸ਼ੁਪਿੰਗ ਕਰਨੇ ਨਾਲ ਆਏ ਫੈਮਿਲੀ ਨਾਲ ਆਪਣਾ ਕੀ ਨਾਮ ਹੈ ਮੇਰਾ ਨਾਮ ਇਸ਼ਫਾਕ ਹੈ ਮੇਰੇ ਘਰ ਜਿਹੜੇ ਨੇ ਉਹ ਕਾਕੜਾ ਟੋਨ ਪੋਠਾ ਵਿੱਚ ਗਏ ਹੋ
ਹਾਂ ਬਿਲਕੁਲ ਇਹ ਨਾ ਉਹ ਰਿਸ਼ਤੇਦਾਰ ਨੇ ਸਾਡੇ ਅੱਛਾ ਰਿਸ਼ਤੇਦਾਰ ਨੇ ਤੁਸਾਂ ਨੇ ਮੇਰੇ ਕਰੀਬੀ ਰਿਸ਼ਤੇਦਾਰ ਮਾਸ਼ਾਅੱਲਾ ਮਾਸ਼ਾਅੱਲਾ ਬਿਲਕੁਲ ਜਿਨ੍ਹਾਂ ਨੇ ਕਾਰ ਗਏ ਉਹਨਾਂ ਤੁਸੀਂ ਹੋ ਮੇਰੇ ਬਿਲਕੁਲ ਕਰੀਬੀ ਰਿਸ਼ਤੇਦਾਰ ਆਏ ਆਏ ਕੀ ਬਾਤ ਹੈ ਜੀ ਹੋਰ ਕਿਹਦਾ ਲੱਗਦਾ ਸਾਡਾ ਪ੍ਰੋਗਰਾਮ ਅਲਹਮਦੁਲਿਲਾ ਐਵਰੀਡੇ ਤਕੜਾ ਐਵਰੀਡੇ ਕੀ ਬਾਤ ਪ੍ਰੋਗਰਾਮ ਖਾਲੀ ਨਹੀਂ ਹੋ ਅੱਜ ਫੈਮਿਲੀ ਨਾਲ ਸ਼ਾਪਿੰਗ ਹੋ ਰਹੀ ਹੈ ਅੱਜ ਫੈਮਿਲੀ ਨਾਲ ਸ਼ਾਪਿੰਗ ਹੋ ਰਹੀ ਹੈ ਕੁ ਤੁਹਾਡੀ ਖਿਦਮਤ ਕਰੀਏ ਪਕੌੜੇ ਸਮੋਸੇ ਖਵਾਈਏ ਥੈਂਕ ਯੂ ਜਨਾਬ ਬੜੀ ਬੜੀ ਮਿਹਰਬਾਨੀ ਤੁਸਾਂ ਦੀ ਬੜਾ ਅਲਹਮਦੁਲਿਲਾ ਸ਼ੁਕਰੀਆ ਜਨਾਬ ਨੂੰ ਜੇ ਮਲਕਾਤ ਹੈ ਕਿ ਮੈਂ ਬਾਸ ਆਈਏ ਜਨਾਬ ਜੀ ਤਾਂ ਅੱਛਾ ਬਸ ਵਾਹ ਯਾਦ ਰੱਖੇ ਬਿਲਕੁਲ ਓਕੇ ਅੱਲਾ ਮਾਸ਼ਰਾ ਭਾਈਆਂ ਦੇ ਨਾਲ ਹੀ ਇੱਥੇ ਹੀ ਮੁਲਾਕਾਤ ਹੋਈ ਸੀ ਤੁਹਾਨੂੰ ਪਤਾ ਚਾਦਰਾਂ ਬੜੀਆਂ ਸੋਹਣੀਆਂ ਸੋਹਣੀਆਂ ਵੇਚਦੇ ਨੇ ਭਾਜੀ ਲੇਡੀਜ਼ ਚਾਦਰ ਵਿਖਾਓ ਨਾ ਜਿਹੜੀ ਲੇਡੀ ਚਾਦਰ ਹੈ ਸਰਕਾਰ ਜਨਾਬ ਲਓ ਨਾ 22 ਪੌਂਡ ਤੁਹਾਨੂੰ ਅੱਗੇ ਵੀ ਦੱਸਿਆ ਹੈ ਜੀ ਜੀ 22 ਪੌਂਡ ਇਹ ਜਨਾਬ 10 ਪੌਂਡ ਨਹੀਂ 22 ਪੌਂਡ ਵਾਲੀ 10 ਪੌਂਡ ਦੀ ਦੇਸੀ ਜੱਟ ਚੈਨਲ ਨੇ ਹਵਾਲਾ ਦਿਓ 10 ਪੌਂਡ ਨਹੀਂ ਸਿਰਫ ਐ ਵੀ ਹੱਥ ਦੀ ਕਢਾਈ ਹੈ ਜੀ ਮੇਰਾ ਖਿਆਲ ਹੈ ਐ ਵੇਖੋ ਜੀ ਸਾਰੀ ਹੱਥ ਦੀ ਕਢਾਈ ਹੋਈ ਹੈ ਰੰਗ ਪਰੰਗੀਆਂ ਚਾਦਰਾਂ ਭਾਈ ਉਹਨਾਂ ਕਹਿੰਦੇ ਸਿਰਫ 10 ਪੌਂਡ ਦੀਆਂ ਐ ਵੇਖੋ ਆਏ ਹਾਏ ਹਾਏ ਬਿਲਕੁਲ ਜੱਜ ਦੀ ਸਹੀ ਹੈ ਭਾਈ ਮਾਸ਼ਾਅੱਲਾ ਕੀ ਬਾਤ ਤੇ ਚਾਦਰਾਂ ਦੀ ਕਮੀ ਨਹੀਂ ਹੋਏਗੀ ਬਕਾਇਆ ਮਰਦਾਨਾ ਚਾਦਰਾਂ ਵੀ ਇਹਨਾਂ ਕੋਲ ਹੈ ਨੇ ਤੇ ਲੇਡੀਜ਼ ਦੀ ਵੈਰਾਈਟੀ ਪੂਰੀ ਹੈ ਤੇ ਜੁਬੇ ਛੁਬੇ ਵੀ ਹੈ ਨੇ ਇਹਨਾਂ ਕੋਲ ਵੇਖ ਲਓ ਰੰਗ ਪਰੰਗੇ ਸਭ ਕੁਝ ਇਹਨਾਂ ਕੋਲ ਇੱਕ ਹੋਰ ਵੀ ਭਾਈ ਇੱਥੇ ਆਏ ਨੇ ਮਾਸ਼ਾਅੱਲਾ ਇਹਨਾਂ ਕੋਲ ਨਵਾਂ ਆਈਟਮ ਆਇਆ ਮੈਂ ਕਿਹਾ ਚਲੋ ਨਵਾਂ ਆਈਟਮ ਲੇਜ਼ਰ ਪ੍ਰਿੰਟ ਵੈਲਵਟ ਸ਼ਾਲਸ ਜੀ ਜੀ ਵੈਰੀ ਗੁੱਡ ਕੁਆਲਿਟੀ ਮਾਸ਼ਾਅੱਲਾ ਸਭ ਕਢਾਈ ਹੋਈ ਹੈ ਤੇ ਬੜੀ ਮਿਹਨਤ ਦੇ ਨਾਲ ਕਢਾਈ ਹੋਈ ਤੇ ਅਲੱਗ ਵੀ ਬੜੀ ਸੋਹਣੀ ਰਹੀ ਹੈ ਭਾਜੀ ਅੱਛਾ ਕਲਰ ਵੀ ਤੁਹਾਡੇ ਕੋਲ ਲੈ ਲੈ ਭਾਈ ਹੋਰ ਕਹਿੰਦੇ ਇਹਦੇ ਚ ਕਲਰ ਵੀ ਮਿਲਣਗੇ ਤੇ ਤੁਹਾਨੂੰ ਭਾਈ ਉਹਨਾਂ ਕੋਲ ਲਾਣਾ ਪਏਗਾ ਜੇ ਵਧੀਆ ਜਿਹੀਆਂ ਸੋਹਣੀ ਜਿਹੀਆਂ ਚਾਦਰਾਂ ਚਾਹੀਦੀਆਂ ਨੇ ਲਾਹੌਰੀ ਸਮੋਸਾ ਚਾਟ ਤੇ ਆਪਣੀ ਹਾਂਡੀਆਂ ਤੋਂ ਪਤਾ ਲੱਗ ਹੀ ਰਿਹਾ ਹੋਣਾ ਕਿ ਲਾਹੌਰ ਦੇ ਖਾਣੇ ਤੁਹਾਨੂੰ ਇੱਥੇ ਮਿਲਣਗੇ ਤੇ ਅਸਲਾਮ ਵਾਲੇਕੁਮ ਸਿਸਟਰ ਜੀ ਕੀ ਹਾਲ ਹੈ ਸਿਸਟਰ ਜੀ ਠੀਕ ਠਾਕ ਤੇ ਮਾਸ਼ਾਅੱਲਾ ਆਪਣੇ ਕੋਲ ਕਿਹੜੇ ਕਿਹੜੇ ਆਈਟਮ ਹੁੰਦੇ ਨੇ ਸਿਸਟਰ ਜੀ ਦਹੀਂ ਭੱਲੇ ਹੈ ਸਮੋਸਾ ਚਾਟ ਹੈ ਚਨਾ ਚਾਟ ਹੈ ਅੱਛਾ ਅਫਗਾਨੀ ਪਲਾਓ ਹੈ ਅਫਗਾਨੀ ਪਲਾਓ ਵੀ ਹੈ ਆਪਣੇ ਕੋਲ ਜੀ ਆਪਣੇ ਕੋਲ ਐ ਵੇਖੋ ਕਿੰਨੇ ਸੋਹਣੇ ਸੋਹਣੇ ਸਮੋਸੇ ਤੇ ਸ਼ਕਲ ਸਾਹਮਣੇ ਪਤਾ ਲੱਗ ਰਹੀ ਹੈ ਤੇ ਵਾਕਈ ਲਾਹੌਰ ਦੇ ਹੀ ਸਮੋਸੇ ਨੇ ਹੈ ਜੀ ਤੇ ਆਪਣੇ ਕੋਲ ਕਿਹੜੇ ਕਿਹੜੇ ਸੌਸ ਨੇ ਇੱਥੇ ਸਾਰੇ ਸੌਸ ਹੈ ਤੇ ਮਾਸ਼ਾਅੱਲਾ ਇਤਨੇ ਸੌਸ ਤੇ ਮੈਂ ਕਿਧਰੇ ਵੇਖੇ ਨਹੀਂ ਪੂਰੀ ਮਾਰਕੀਟ ਦੇ ਅੰਦਰ ਤੇ ਤੁਸਾਂ ਲੱਗਦਾ ਪੂਰੇ ਲਾਹੌਰ ਦੇ ਵਧੀਆ ਜੇ ਸੌਸ ਵੀ ਨਾਲ ਲੈ ਕੇ ਆਏ ਆ ਜੀ ਹਾਂਜੀ ਹਾਂਜੀ ਉਸਾ ਜੀ ਸਮੋਸੇ ਵਧੀਆ ਹੋਣਗੇ ਤੇ ਨਾਲ ਸੌਸ ਵੀ ਤੇ ਚਾਹੀਦਾ ਹੈ ਹਾਂਜੀ ਉਹ ਤਾਂ ਹੈ ਤੇ ਇਹ ਆਪਣਾ ਪਾਪੜੀ ਪਾਪੜੀ ਇਹ ਕਿਹੜੀ ਚੀਜ਼ ਹੈ ਟਮਾਟਰ ਦੀ ਚਟਨੀ ਜੀ ਜੀ ਸੌਸ ਮੈਂਗੋ ਸੌਸ ਓਏ ਹੋਏ ਨੋਰਮਲ ਚਟਨੀਆਂ ਮਾਸ਼ਾਅੱਲਾ ਰੰਗ ਪਰੰਗੀਆਂ ਜਨਾਬ ਤੇ ਤੁਸੀਂ ਆਓ ਨਾ ਕੈਨਲ ਮਿਲ ਦੇ ਅੰਦਰ ਵੇਖ ਲਓ ਸਿਸਟਰ ਉਹਨਾਂ ਦਹੀਂ ਬੱਲੇ ਦਾ ਵੀ ਇੰਤਜ਼ਾਮ ਬੜਾ ਪੱਕਾ ਪੱਕਾ ਕੀਤਾ ਹੈ ਤੇ ਦਹੀਂ ਬੱਲੇ ਸਮੋਸੇ ਹਰ ਇੱਕ ਚੀਜ਼ ਤੇ ਸਿਸਟਰ ਨਾਲ ਰਾਬਤਾ ਕਰੋ ਕਹਿੰਦੇ ਨੇ ਜੀ ਕੈਨਲ ਮਿਲ ਦੇ ਅੰਦਰ ਖਲੋਗੇ ਤੁਹਾਨੂੰ ਲਾਹੌਰ ਦੀ ਯਾਦ ਆਏਗੀ ਜਦੋਂ ਖਾਓਗੇ ਇਹਦੇ ਕਿਉਂ ਜੀ ਹਾਂਜੀ ਹਾਂਜੀ ਤੇ ਲਾਹੌਰ ਦੇ ਖਾਣੇ ਸਿਸਟਰ ਉਹਨਾਂ ਨੇ ਯੂਕੇ ਦੇ ਅੰਦਰ ਲੈ ਕੇ ਮਾਸ਼ਾਅੱਲਾ ਜੀ ਇੱਕ ਮੈਂ ਭਾਈ ਉਹਨਾਂ ਮੁਲਾਕਾਤ ਕਰਨ ਆਏ ਸੀ ਤੇ ਭਾਈ ਲੱਭਦੇ ਮੈਨੂੰ ਆ ਗਏ ਨੇ ਇੱਥੇ ਆਦੇ ਭਾਈ ਜਾਨ ਅਸੀਂ ਤੁਹਾਨੂੰ ਮਿਲਣ ਆਏ ਸੀ ਅਸਲਾਮ ਵਾਲੇਕਮ ਭਾਈ ਜਾਨ ਵਾਲੇਕਮ ਸਲਾਮ ਰਹਿਮਤੁਲਲਾ ਕੀ ਹਾਲ ਹੈ ਅਲਹਮਦੁਲਿਲਾ ਤੁਸੀਂ ਠੀਕ ਠਾਕ ਹੋ ਅਲਹਮਦੁਲਿਲਾ ਆਪਣਾ ਨਾਮ ਕੀ ਜਨਾਬ ਮੇਰਾ ਨਾਮ ਰਫਾਕਤ ਹੁਸੈਨ ਹੈ ਭਾਈ ਤਾਂ ਸਪੈਸ਼ਲ ਐਟਮ ਬਰਾਦਰ ਤੁਹਾਨੂੰ ਮਿਲਣ ਆਏ ਆ ਐਟਮ ਬਰਾਦਰ ਸਪੈਸ਼ਲ ਤੁਹਾਨੂੰ ਮਿਲਣ ਆਏ ਤੁਹਾਨੂੰ ਕਿਵੇਂ ਪਤਾ ਸੀ ਦੇਸੀ ਜੱਟ ਹੋ ਸੀ ਇੱਥੇ ਦੇਸੀ ਜੱਟ ਦੇ ਵਲੌਗ ਹੀ ਇੱਥੇ ਹੁੰਦੇ ਆ ਭਾਈ ਲੋਕੀ ਤਾਂ ਸਮਝਦੇ ਦੇਸੀ ਰੈਡ 24 ਘੰਟੇ ਕਹਿੰਦੇ ਮਿਲ ਸੀ ਰਹਿੰਦਾ ਲੋ ਯਸ ਦੇਖ ਲੋ ਸਾਨੂੰ ਨਾ ਇਨ ਫੈਕਟ ਮੈਨੂੰ ਯਾਦ ਹੈ ਕਿ ਤੁਸੀਂ ਇੱਕ ਦਫਾ ਇੱਕ ਵਲੌਗ ਹੀ ਦੱਸਿਆ ਸੀ ਇੱਕ ਵੈਨ ਖੜੀ ਹੁੰਦੀ ਉਹ ਤਾਂ ਮੈਂਗੋ ਵਾਲੀ ਹਾਂਜੀ ਉਹ ਤੋਂ ਮੈਂਗੋ ਲੈ ਕੇ ਗਿਆ ਸੀ ਆਏ ਆਏ ਕੀ ਬਾਤ ਹੈ ਤੁਹਾਡੀ ਪਿਆਰ ਮੁਹੱਬਤ ਦੀ ਨਾਵ ਅਸੀਂ ਤੇ ਪਿਆਰ ਮੁਹੱਬਤ ਵੰਡਦੇ ਆ ਕਰਮਾ ਲਿਓ ਯਕੀਨ ਕਰੋ ਵੀ ਰੋਜ਼ ਤੁਹਾਡਾ ਵਲੌਗ ਦੇਖੀਦਾ ਹੁਣ ਜਿੱਥੇ ਅਸੀਂ ਹੁੰਦੇ ਉੱਥੇ ਇਤਨੀ ਕਮਿਊਨਿਟੀ ਨਹੀਂ ਹੁੰਦੀ ਹੈ ਸਾਡੀ ਬਿਲਕੁਲ ਤੇ ਇਹ ਤੁਹਾਡੇ ਵਲੌਗ ਮੇਰਾ ਦੇਖ ਕੇ ਦਿਲ ਪਿਸ਼ੌਰੀ ਕਰ ਲਵੀ ਦਾ ਅੱਜ ਮੈਨੂੰ 100% ਸੀ ਕਿ ਅੱਜ ਮੈਂ ਜਾਣਾ ਤਾਂ ਮਿਲ ਕੇ ਆਣ ਉਹ ਉਥੋਂ ਬਾਹਰੋਂ ਮੈਨੂੰ ਪਤਾ ਚੱਲਿਆ ਦੇਖੋ ਜੀ ਜਿਹਨੂੰ ਕਹਿਣ ਤੇ ਫਿਰ ਮੁਲਾਕਾਤ ਤੇ ਬਣਦੀ ਸੀ ਜਜ਼ਾਕ ਅੱਲਾ ਖੈਰ ਇਹ ਤੁਹਾਡੀਆਂ ਕੌਣਕਾਂ ਨੇ ਜਿਸੀ ਵਜ੍ਹਾ ਨਾਲ ਤੁਸੀਂ ਪਿਆਰ ਮੁਹੱਬਤ ਦਿੰਦੇ ਹੋ ਜੀ ਜੀ ਤੇ ਬੜੀ ਖੁਸ਼ੀ ਹੁੰਦੀ ਹੈ ਮੈਂ ਤਾਂ ਮਾੜਾ ਜਿਹਾ ਬੰਦਾ ਮਾੜੀ ਜੀ ਵੀਡੀਓ ਬਣਾ ਕੇ ਅਪਲੋਡ ਕਰ ਦਿੰਦਾ ਤੇ ਤੁਹਾਡੀ ਇਹ ਪਿਆਰ ਮੁਹੱਬਤ ਦੇ ਜੀ ਯਕੀਨ ਕਰੋ ਜਿਸ ਵੇ ਨਾਲ ਤੁਸੀਂ ਵੀਡੀਓ ਅਪਲੋਡ ਕਰ ਰਹੇ ਹੋ ਜਾਂ ਤੁਸੀਂ ਦਿਖਾਉਂਦੇ ਹੋ ਚੀਜ਼ਾਂ ਸਾਨੂੰ ਅਸਾਂ ਪਰਦੇਸ ਹੀ ਚੂ ਪਰਦੇਸ ਹੀ ਚਾ ਗਿਆ ਅਗਾ ਮਜ਼ੀਦ ਦੂਰ ਤਾਂ ਸਾਨੂੰ ਮਹਿਸੂਸ ਨਹੀਂ ਹੁੰਦਾ ਇਹਨਾਂ ਹਰ ਚੀਜ਼ ਦਾ ਸਾਨੂੰ ਇਨਫੋਰਮੇਸ਼ਨ ਰਹਿੰਦੀ ਹੈ ਕਿੱਥੇ ਕੀ ਹੈ ਕਿੱਥੇ ਹੈ ਨਹੀਂ ਤਾਂ ਥੈਂਕ ਯੂ ਵੈਰੀ ਮੱਚ ਕੀਤੀ ਤੁਹਾਨੂੰ ਤੁਹਾਡੀ ਕੋਈ ਸੇਵਾ ਕੀਤੀ ਜਾਏ ਪਰਾਂਠੇ ਖਵਾਏ ਜਾਂ ਕੋਈ ਰੋਟੀ ਛੋਟੀ ਦਾ ਬੰਦੋਬਸਤ ਬਹੁਤ ਬਹੁਤ ਸ਼ੁਕਰੀਆ ਤਾਂ ਇਹਨੂੰ ਮੈਂ ਕਹਿ ਰਿਹਾ ਛੱਡੇ ਨਾ ਇਹਨੂੰ ਇਹਨੂੰ ਕੰਟੀਨਿਊ ਰੱਖੇ
इंशाल्लाह जब तक साथ चलते ने ते नाल ही रहेंगे। और भी भाई नाल ही ने। अस्सलाम वालेकुम जी। अस्सलाम जी। के नाम अपना जनाब? मोहम्मद शबाद। मोहम्मद शबाद तुसी भी उठो ये लाए हो नाल? मैं मैनचेस्टर तो आया भाई। अच्छा मैनचेस्टर तो। माशाल्लाह माशाल्लाह क्या बात है जी। तो बड़ा जबरदस्त लगा इधर मेरे। तुसी पहले भी इथे आए हो? नहीं फर्स्ट टाइम। फर्स्ट टाइम तो कैसा लगा इथे? बड़ा जबरदस्त बड़ा मजा आ रहा है। अच्छा अपना ही माहौल है इथे? अपना माहौल है सारा। देसी माहौल। देसी जट दा देसी माहौल। ताई तो साडी कोशिश होंदी है जी साडे अपने चाहण वाले नु देसी माहौल ही विखाइए इथे। हां जी उनां नु भी पता लगे इथे भी पाकिस्तान है। नोनू बिल्कुल हर चीज है इथे यार। अपना एक छोटा जिहा माहौल सानू मिलदा है। यकीन करो मैं फर्स्ट टाइम आया और मैं तुम्हें कहा ना कि जिद चले था तो मैं दसिया कि मैं यार मेरी पहली प्योरिटी है कि मैं देसी जाटू आए क्या बात। देख लो मैं वाइफ ने देखा कह रही है तू भाई देसी जाटू थे गया मैं तू इतना बच्चा ना करो मैं अंदर ए, देखो ना पाकिस्तान वाली बोलियां ला रही है। हाँ जी देखो पता लगता पाकिस्तान ही पांच पाउंड की बोली लग रही है। बिल्कुल सर और तुम्हारा बहुत शुक्रिया। फर्स्ट ऑफ ऑल टुडे वी हैड अ लॉट ऑफ कस्टमर हु वॉच योर वीडियोस दे केम हियर ते मैं उन्होंने सर डिस्काउंट भी देता है स्पेशल देसी जट दे नाल साडा काम है आवाम दी सेवा करना। विल बी ऑलवेज एवरीबॉडी वॉच योर वीडियो आई विल गिव हिम स्पेशल डिस्काउंट। थैंक यू जी ते थैंक यू ਤੁਹਾਡਾ ਵੀ ਜਨਾਬ। ਚੱਲਾ ਜੀ ਮੈਂ ਵੀ ਜਾਣ ਲੱਗਾ ਸੀ ਸਾਡੇ ਇੱਕ ਹੋਰ ਆ ਗਏ ਨੇ ਭਾਈ ਕਹਿੰਦੇ ਜੀ ਦੇਸੀ ਜੱਟ ਕਿੱਧਰ ਨਸਲ ਲੱਗਿਓ ਅਸੀਂ ਵੀ ਤੁਹਾਡੇ ਪਿੱਛੇ ਆਏ ਆ ਇੱਥੇ। ਅਸਲਾਮ ਵਾਲੇਕਮ ਜੀ। ਵਾਲੇਕਮ ਸਲਾਮ ਜੀ। ਕੀ ਹਾਲ ਹੈ ਜੀ? ਠੀਕ ਠਾਕ ਜਨਾਬ। ਠੀਕ ਠਾਕ ਕੇ ਨਾਮ ਆਪਣਾ ਜੀ? ਜ਼ਾਇਦ ਜੀ। ਤੇ ਕਿਹੜੇ ਲਾਗੇ ਜਾ ਆਇਓ? ਇੱਥੇ ਬ੍ਰਾਡਫੋਰਡ ਚ। ਬ੍ਰਾਡਫੋਰਡ ਚ। ਹਾਂ ਜੀ ਆ ਗਿਆ। ਤੇ ਵੀ ਕਹਿੰਦੇ ਸੀ ਮੁਲਾਕਾਤ ਕਰਨੀ। ਹੈਲੋ ਹਾਊ ਆਰ ਯੂ? ਯੂ ਗੁੱਡ? ਵਾਈ ਯੂ ਬਾਇੰਗ ਟੁਡੇ? Nothing. You have to enjoy. ਨਿਕਲਾ ਮੈਂ ਭਾਈ ਹੋਰਾਂ ਮਿਲ ਕੇ ਤੇ ਬਾਹਰ ਤੁਹਾਨੂੰ ਪਤਾ ਫਿਰ ਇੱਥੇ ਯੂਕੇ ਦੇ ਅੰਦਰ ਭਾਈ ਔਰ ਵਧੀਆ ਵਧੀਆ ਜੀ ਖੁੰਮਾ ਭੁੰਨ ਰਹੇ ਨੇ ਆਇਆ ਹੈ। ਕਿਆ ਬਾਤ ਹੈ ਵੇਖੋ ਨਾ ਜੀ ਛਲੀਆਂ ਪਾਕਿਸਤਾਨ ਵਾਲੀਆਂ ਤੇ ਕੋਈ ਐਸੀ ਚੀਜ਼ ਨਹੀਂ ਤੁਹਾਨੂੰ ਪਤਾ ਫਿਰ ਅੱਜ ਖਾਣ ਪੀਣ ਵਾਲੇ ਦੌਰ ਸੀ ਮੈਂ ਚਲੋ ਜੀ ਛਲੀਆਂ ਵੀ ਵਿਖਾ ਦਿੰਦੇ ਹਾਂ ਤੇ ਇਹ ਵੀ ਬਾਹਰ ਠੰਡੇ ਮੌਸਮ 'ਚ ਗਰਮਾ ਗਰਮ ਛਲੀ ਖਾਣ ਦਾ ਤੁਹਾਨੂੰ ਪਤਾ ਇੱਕ ਆਪਣਾ ਹੀ ਸਵਾਦ ਆਉਂਦਾ ਤੇ ਮਾਸ਼ਾਅੱਲਾ ਨਾਲ ਭਾਈ ਹੋਰਾਂ ਹੈੱਡਫੋਨ ਲਾਏ ਨੇ ਨਾਲ ਇੰਜੋਏਮੈਂਟ ਹੋ ਰਹੀ ਹੈ ਅਤੇ ਨਾਲ ਛਲੀਆਂ ਵੀ ਭੁੰਨੀਆਂ ਜਾ ਰਹੀਆਂ ਨੇ ਜੀ। ਕਿਆ ਬਾਤ ਹੈ ਜ਼ਬਰਦਸਤ ਅਤੇ ਨਾਲ ਵੇਖ ਲਓ ਆਹ ਗਰਮ ਗਰਮ ਛੱਲੀ ਖਾਣ ਦਾ ਤੁਹਾਨੂੰ ਪਤਾ ਆਪਣੀ ਸਵਾਦ ਹੁੰਦਾ ਇੱਥੇ ਅਤੇ ਮਾਸ਼ਾਅੱਲਾ ਲੁੱਕ ਬਿਲਕੁਲ ਪਾਕਿਸਤਾਨ ਵਾਲੀ ਲੱਗ ਰਹੀ ਹੈ ਜੀ ਅਤੇ ਉਮੀਦ ਹੈ ਸਵਾਦ ਵੀ ਵਧੀਆ ਹੀ ਹੋਣਾ ਹੈ ਕਿਉਂ ਭਾਈ ਜਾਨ ਸਵਾਦ ਵਧੀਆ ਹੋਣਾ ਭਾਈ ਹੋਰ ਕਹਿੰਦੇ ਜੀ ਵਧੀਆ ਹੀ ਸਵਾਦ ਹੋਣਾ ਨਿੱਕਾ ਹੱਸ ਰਿਹਾ ਇਹਦਾ ਮਤਲਬ ਠੀਕ ਹੀ ਸਵਾਦ ਹੋਣਾ ਇੱਥੇ। ਫਾਈਨਲੀ ਜੀ ਕੈਨਲ ਮਿਲ ਚ ਹੋ ਕੇ ਤੁਹਾਡਾ ਦੇਸੀ ਭਰਾ ਆ ਗਿਆ ਭਾਈ ਹੋਰ ਮਿਲਣ ਗਿਆ ਸੀ ਫਿਰ ਤੁਹਾਨੂੰ ਪਤਾ ਜਦੋਂ ਵੀ ਜਾਈਦਾ ਕਿਸੇ ਨੂੰ ਨਾਰਾਜ਼ ਤਾਂ ਕਰੀਦਾ ਨਹੀਂ ਕਹਿੰਦੇ ਦੇਸੀ ਭਰਾ ਹੁਣ ਤੂੰ ਆਇਆ ਅਤੇ ਮਾਸ਼ਾਅੱਲਾ ਜੀ ਖਾਣੇ ਵੀ ਬੜੇ ਵਧੀਆ ਵਧੀਆ ਜੀ ਹੈ ਜੀ ਕੈਨਲ ਮਿਲ ਦੇ ਅੰਦਰ ਕੱਪੜੇ ਤਾਂ ਤੁਸੀਂ ਅੱਗੇ ਹੀ ਵੇਖੇ ਨੇ। ਸੁਬਹਾ ਆਇਆ ਸੀ ਬਾਰਿਸ਼ ਹੋ ਰਹੀ ਸੀ ਇੱਥੇ ਨਾ ਪਾਰਕ ਖੁੱਲ੍ਹਾ ਪਿਆ ਸੀ ਹੁਣ ਇਸ ਟਾਈਮ ਯਕੀਨ ਕਰੋ ਗੱਡੀ ਖਿਲਾਉਣ ਦੀ ਜਗ੍ਹਾ ਨਹੀਂ ਲੋਕ ਫਿਰ ਰਹੇ ਨੇ ਗੱਡੀਆਂ ਪਾਰ ਕਰਨ ਵਾਸਤੇ ਲੋਕ ਬੜੇ ਦੂਰ ਦੂਰ ਤੋਂ ਆਉਂਦੇ ਨੇ ਹੁਣ ਅਸੀਂ ਵੀ ਨਵੇਂ ਨਵੇਂ ਹੋ ਕੇ ਚੱਲਦੇ ਹਾਂ ਜੀ ਘਰ ਜੀ ਘਰ ਵਾਪਸ ਆ ਗਿਆ ਅਸੀਂ ਚਾਵਲ ਚਿਕਨ ਵਾਲ ਅਤੇ ਨਾਲ ਗੋਸ਼ਤ ਪਕਾਇਆ ਬੜੀ ਹੈ ਬਸ ਨਾ ਖਾਈਏ ਤਾਂ ਮੁੱਕਦੇ ਨੇ ਨਾਲ ਗੋਸ਼ਤ ਵਾਲੇ ਚਾਵਲ ਇੱਕ ਪੋਟੈਟੋ ਪਾ ਹੀ ਦਿਓ ਖਾ ਲਿਆਂਗੇ ਹਾਂਜੀ ਰੇਹੜੀਆਂ ਚੱਲਣਗੀਆਂ ਬਸ ਅੱਜ ਦਾ ਪ੍ਰੋਗਰਾਮ ਜੀ ਇੱਥੇ ਕਰਦੇ ਹਾਂ ਜੀ ਕੁੱਕਰ ਕਹਿੰਦੇ ਤੰਦੂਰ ਅਸੀਂ ਲਿਆਂਦਾ ਉਹਨੂੰ ਬੰਨ ਕੇ ਰੱਖਿਆ ਉੱਥੇ ਬਾਅਦ ਹੀ ਵੇਖਾਂਗੇ ਵਿਹਲੇ ਟਾਈਮ ਅਤੇ ਖਾਣ ਦਾ ਟਾਈਮ ਹੋ ਗਿਆ ਬੋਸ ਦਾ ਯੂਜੁਅਲ ਰੋਟੀ ਖਾਣੀ ਬਹੁਤ ਜੀ ਚਾਵਲ ਨਹੀਂ ਖਾਣੇ ਨਹੀਂ ਬੋਸ ਦੀ ਚਾਵਲਾਂ ਨਾਲ ਲੱਗਦੀ ਨਹੀਂ ਅਸਾਂ ਆਪਣੀ ਪਲੇਟ ਬਣਾ ਲਈਏ ਅਤੇ ਠੀਕ ਹੈ ਜੀ ਅਸੀਂ ਖਾਂਦੇ ਹਾਂ ਚਾਵਲ ਅਤੇ ਨਾਲ ਵਧੀਆ ਜਿਹਾ ਗੋਸ਼ਤ ਦਾ ਸਾਧਨ ਅੱਜ ਪਕਾਇਆ ਅਸੀਂ ਜ਼ਿੰਦਗੀ ਰਹੀ ਤਾਂ ਫਿਰ ਮੁਲਾਕਾਤ ਹੋਏਗੀ ਜੀ ਸਾਨੂੰ ਦਿਓ ਇਜਾਜ਼ਤ ਅੱਲਾਹ ਸੋਹਣੇ ਦਿਓ।